जस टीवी देख रहे हो तुसीं, मैं के पी सिंह टू द पॉइंट में तुहाडा स्वागत करता हाँ। देश का किसान सड़कां ते है, सड़क तो संसद तक घमसान मचिया होया। इस सब दे विचाले सियासी बयानबाजियां हो रही हैं। किसान आपदा दर्द दसदे पए है, जिहड़ी सियासत है वह ये कहिंदी पई है कि किसानां दे नाल खड़े हाँ। असीं आपदे आपदे तरीके नाल इस सारे अंदोलन नूं पेश कीता जा रहा। पार्लीमेंट के अंदर की हो रहा, पार्लीमेंट के बाहर की हो रहा, बहुत सारे सवाल पूछे जा रहे हैं। कोई वफद लैके जा रहा है तो कोई है जिहड़ा वह किसानों का हतैशी आपदे आप कह रहा। यह सब दे विचाले केंद्र सरकार कह रही है कि अभी तो किसान के हक के लिए, किसान के फायदे के लिए सब कुछ करते पे हैं, पर पंजाब ते हरियाणा तो अलावा होर थावां ते भी यह अंदोलन छिड़े हुए हैं। असी कुछ सवाल पूछांगे, पार्लीमेंट के अंदर बाहर किसानों का कौन गुनहगार? ये सारे मसले ते जिहड़े पार्टियां दे प्रधान आ उन्हां दी बहुत वड्डी जिम्मेवारी है कि इस सारे मुद्दे नूं किस तरीके नाल जनता दी कचहरी विच पेश कीता जावे ते नाले आपदी सियासत विच चमकाई जावे। पार्टी दे प्रधान कि जिम्मेवारी बखूबी निभा रहे हैं, इस दा फैसला डिबेट कर देवेगी, पर पहला सुन लीए प्रधान क्या कह रहे। आज कांग्रेस पार्टी इन बिलों का विरोध कर रही है, इसका दोहरा चेहरा है। ये हमेशा हर चीज में इनका काम राजनीति करना है। कांग्रेस को सिवाय राजनीति के और कुछ नहीं आता। यही कांग्रेस थी जिसने 2013-14 में यूपीए की सरकार में अपनी स्टेट गवर्नमेंट्स को, उस समय कर्नाटक में, असम में, हिमाचल प्रदेश में, हरियाणा में, मेघालय में, फूड और वेजिटेबल्स को इसने एपीएमपीसी से डी नोटिफाई कराया था। अज पंजाब कांग्रेस के वलों मानयोग मुख्यमंत्री साहब ते साढ़े सारे मंत्री साहबान, एमएलए साहबान ने अज गवर्नर साहब नू एक मेमोरेंडम दिता है देश के राष्ट्रपति ताई। आ बड़ा पंजाब का दुरभाग्य है कि जिस पंजाब के किसान नू अन्नदाता कह के मन्या जांदा सीगा, उस अन्नदाता दे उत्ते अज मैली अख इस सरकार ने रखी है। पर क्योंकि उन्होंने एक्ट पास कर दिया तो हमने उनके खिलाफ वोट दी। पर मैं हैरानी की बात है कि जो कांग्रेस पार्टी है और जो आम आदमी पार्टी का भगवंत मान है, जब वोटिंग का टाइम आया कोई नहीं था। वो वहाँ तो बोल रहे थे हम अपोज करेंगे, उन्होंने वोट इस ऑर्डिनेंस के खिलाफ नहीं दी, वो सब वॉकआउट कर गए। और ये पंजाब में उनको बताना चाहिए कि पंजाब के लोगों को इतनी इतनी उनका पेशेंस नहीं है, इतनी हिम्मत नहीं है कि वहाँ तक एक 15-20 मिनट और वेट करें। अचानक सुखबीर बादल कहता भी ये जिहड़े बिल ने यह किसान विरोधी ने, सानू तो पता ही नहीं सीगा, सानू तो पूछे ही नहीं गया। तो पिछले 3 महीनों तो सुखबीर बादल एंड पार्टी जिहड़ी है वह कहती है तो किसानों के हित च ने बिल, ये तो बहुत वधिया बिल ने। बड़े बल साहब ने भी वीडियो बना के कहा कि विरोधी पार्टियां घबराह कर रही ने कि बिल बहुत वधिया है, तो हुण उस बिल के विरोध च बोलिया। तो सुखबीर बादल जी पहला तो यह स्पष्ट कर दो कि पहला घबराह कर रहे थे किसानों जो हुण कर रहे हो। बड़ा सवाल जिहड़ा इस डिबेट के पूछा जाएगा, बड़ा सवाल असं ये पूछा कि खेती ऑर्डिनेंस से किसानों नाल कौन झूठ बोल रहा। इस सवाल से असं बहस करा, पैनल साडा मौजूद है, उन्होंने तुहाडा तारुफ करा रहे हैं। चरणजीत सिंह बराड़ श्रोमणी अकाली दल तो ने, सुखबीर सिंह बादल जिहड़े प्रधान आ उन्होंने बहुत ही नेड़े तो उन्होंने सारे कामकाज इस सामने है, तो इन्हों पता है सुखबीर सिंह बादल की लाइन की हैगी है, तो पार्टी की कड़ी लाइन है, इस करके हो सकता है। चरणजीत सिंह बराड़ बहुत स्वागत है सर तुहाडा जी, बहुत धन्यवाद। राणा बलजीत सिंह चहल यूथ लीडर ने, तो जी इन्ह की लीडरशिप जिस तरीके अगे वी पी इस मामले पर, उस मामले पर किसान हतैशी किन्ना मुद्दा बनता, जो वफद मिलता उसका उसका फायदा की होगा, ज सिर्फ एक ड्रामा हैगा, विरोधी ड्रामा इसमें करा दे रहे, वो इन्हें समझने की कोशिश करा। राणा बलजीत सिंह चहल तुहाडा बहुत स्वागत है। लाल चंद आम आदमी पार्टी के बुलारे है, आम आदमी पार्टी के एम पी भगवंत मान कहते हैं कि श्रोमणी अकाली दल के प्रधान झूठ बोलते पे है, हुण सच कौन बोलता पाया? इसका फैसला भी होना जरूरी है, जनता की कचहरी के समझना भी पवेगा कि गुमराह कौन कर रहा, तो सही तस्वीर कौन पेश कर रहा है। लाल चंद तो समझ की कोशिश करा कि आम आदमी पार्टी का स्टैंड की है। लाल चंद जी बहुत स्वागत है सर, तुहाडा भी मेहरबानी जी, शुक्रिया।
सब तो पहला सवाल चंद्र सिंह बराड़ तुहानू करना चाहूँगा। चंद्र सिंह बराड़, तुहाडा स्टैंड है जिहड़ा वह बदलिया, कोई इस नूं यू टर्न कह रहा, कोई इस नूं कह रहा मोड़ा देता। मेरा सवाल है सर, जिहड़ा पहला उत्थे ऑर्डिनेंस पेश होया सी, जिहड़ा तुसीं कह रहे हो कि असी उस दे विरोध विच वोट पाई है, अकाली दल वालों एक वोट विरोध च गई है या दो गई है? चंद्र सिंह बराड़, मेरी बेनती है कि साडियां जिन्नियां भी असी तां विप जारी करता, जे ठोक के विरोध कीता तां विरोध करांगे। मैं एक बेनती कर दिया, क्योंकि असी दो ढाई महीने दो महीने तो जिन्ने भी कोशिश च लगे हुए सी कि जिहड़े किसानां दे खदशे आ, पहलां किसानां ने कहा लिख के लैके दिओ, असी लिख के लिआंदा। जे लिख के लिआउण तों बाद भी तसली नहीं होई तां जिहड़ी गल ओह कानून दे विच भुआउणी चाहुंदे सी असी ओह वी कन्वे कीती, जे ओह साडी मन्नी नहीं गई ते असी इस गल नूं जिहड़ा हैगा जो किसानां दा सानूं हुक्म सी, जो पंजाब दे लोकां दा हुक्म सी, असी ओह मन्निआ। इस करके असी बिल दा विरोध कर रहे हां। सानूं हले वी हैगा कि बिल वापस लै लैण, पहलां सारियां पार्टियां नूं सहमत कर लैण ते फिर उहनूं पास कीता जा सकदा, जे कोई उहदे च अमेंडमेंट करके कीता जा सकदा। इस करके जे नहीं मन्नी ते असी उहदे विरोध दे विच खड़न दा फैसला कीता। पर सवाल इह आ जी कि अज कांग्रेस पार्टी ने अज गवर्नर कोले गए है, मैनूं इह नहीं समझ आउंदी वी तुहाडे 8 MP आ उत्थे पहलां बोली विरुद्ध जांदे आ, वोटां वेले हाजर नहीं रहिंदे। इसे तरह आम आदमी पार्टी दे आ, ਉਹ ਭਗਵੰਤ ਮਾਨ ਸਾਹਿਬ ਕਹਿੰਦੇ ਵੋਟਾਂ ਤਾਂ ਕੋਈ ਪਈਆਂ ਹੀ ਨਹੀਂ। ਉਹ ਜਦੋਂ ਸਾਰੀ ਕਾਰਵਾਈ ਦਿਖਾਈ ਹੈ ਵੀ ਕੱਲ ਬਿੱਲ ਇੱਕ ਪਾਸ ਹੋ ਗਿਆ ਬਿਨਾਂ ਵੋਟਾਂ ਤੋਂ, ਥੋੜੀ ਪਾਸ ਹੋ ਗਿਆ ਇੱਕ ਗੱਲ। ਦੂਜੀ ਮੇਰੀ ਬੇਨਤੀ ਇਸ ਗੱਲ ਦੀ ਹੈ ਕਿ ਇਹਨਾਂ ਨੇ ਆਹ ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਬਾਹਰ ਹੈ, ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵਿੱਤ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਵੱਲੋਂ ਹਾਜ਼ਰ ਹੋਏ ਆ। ਇਹ ਕਹਿੰਦੇ ਆ ਕਿ ਜਿਹੜਾ ਕੇਂਦਰ ਦਾ ਵਜ਼ੀਰ ਨੇ ਝੂਠ ਬੋਲਿਆ। ਮੇਰੀ ਇਹ ਬੇਨਤੀ ਹੈ ਜੇ ਵਜ਼ੀਰ ਨੇ ਝੂਠ ਬੋਲਿਆ ਤਾਂ ਫਿਰ ਤੁਸੀਂ ਪ੍ਰਿਵਿਲੇਜ ਮੋਸ਼ਨ ਲੋਕ ਸਭਾ ਦੇ ਵਿੱਚ ਲੈ ਕੇ ਆਓ, ਇੱਥੇ ਗਵਰਨਰ ਸਾਹਿਬ ਕੋਲੇ ਤਾਂ ਕੋਈ ਉਹਦੀ ਕੋਈ ਚਾਰਾਜੋਈ ਹੈ ਨਹੀਂ ਗੀ। ਇਸ ਕਰਕੇ ਕਾਂਗਰਸ ਪਾਰਟੀ ਨੇ ਖੁਦ ਪਹਿਲਾਂ ਇਹਦੇ ਤੇ ਦਸਤਖਤ ਕੀਤੇ ਆ, ਔਰ ਅੱਜ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਚਿਹਰਾ ਨੰਗਾ ਹੋ ਗਿਆ। ਪਹਿਲਾਂ ਮਗਰੋਂ ਦੀਆਂ ਚਿੱਠੀਆਂ ਦਾ ਜਹਵਾਲਾ ਦੇ ਰਿਹਾ, ਜਿਹੜੀ ਚਿੱਠੀ ਕੋਈ ਲੱਭ ਨਹੀਂ ਰਹੀ। ਤੁਸੀਂ ਮੈਂ ਮੰਨ ਕੇ ਚੱਲਣਾ ਕਿ ਅਕਾਲੀ ਦਲ ਨੇ ਪਹਿਲੇ ਆਰਡੀਨੈਂਸ ਦੇ ਵਿਰੋਧ ਵਿੱਚ ਇੱਕ ਵੋਟ ਪਾਈ ਆ ਤੇ ਵਿਪ ਜਾਰੀ ਕੀਤਾ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇਕੱਲੇ ਕੱਲ ਹਾਜ਼ਰ ਸੀ, ਉਹਨਾਂ ਨੇ ਵਿਰੋਧ ਵੋਟ ਪਾਈ ਹੈ। ਠੀਕ, ਔਰ ਅਗਲਾ ਸਮਾਂ ਤੁਹਾਨੂੰ ਆਪੇ ਜਵਾਬ ਦੇ ਦੇਗਾ। ਠੀਕ ਹੈ ਲਾਲ ਚੰਦ ਜੀ, ਤੁਹਾਡੇ ਪਾਰਟੀ ਦੇ ਲੀਡਰ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਉੱਥੇ ਕੋਈ ਵੋਟਿੰਗ ਨਹੀਂ ਹੋਈ। ਲਾਲ ਚੰਦ ਜੀ, ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਪਏ ਹੋ? ਦੇਖੋ ਜੀ, ਬੜੀ ਕਲੀਅਰ ਗੱਲ ਹੈ, ਪਾਰਲੀਮੈਂਟ ਦੇ ਅੰਦਰ ਕੋਈ ਵੋਟਾਂ ਨਹੀਂ ਪਈਆਂ। ਉਹਨਾਂ ਨੇ ਆਪਣੇ ਤੌਰ ਤੇ ਕੁਝ ਮੂੰਹ ਜ਼ਬਾਨੀ ਪਾਸ ਕਰ ਲਿਆ, ਉਹ ਗੱਲ ਵੱਖਰੀ ਹੈ ਕੀਤਾ ਕਿ ਨਹੀਂ ਕੀਤਾ। ਸਰ ਤੁਹਾਨੂੰ ਪ੍ਰੋਸੀਡਿੰਗ, ਲਾਲ ਚੰਦ ਜੀ ਤੁਹਾਨੂੰ ਲੋਕ ਸਭਾ ਦੀ ਪ੍ਰੋਸੀਡਿੰਗ ਪਤਾ ਸਰ, ਆਪਾਂ ਗੁੰਮਰਾਹ ਨਾ ਕਰੀਏ ਸਰ, ਇਹ ਮੰਚ ਗੁੰਮਰਾਹ ਨਹੀਂ ਕਰਦਾ ਸਰ, ਇਹ ਮੰਚ ਇੱਕ ਇੱਕ ਸਵਾਲ ਕਲੀਅਰ ਪੁੱਛਦਾ ਸਰ। ਦੇਖੋ ਪਹਿਲੀ ਗੱਲ ਤੇ ਇਹ ਹੈ ਜੀ, ਪਾਰਲੀਮੈਂਟ ਦੇ ਅੰਦਰ ਕੋਈ ਵੋਟਾਂ ਨਹੀਂ ਪਈਆਂ। ਸਾਡੇ MP ਸਾਹਿਬ ਨੇ ਭਗਵੰਤ ਮਾਨ ਜੀ ਨੇ ਬੜਾ ਸਾਫ ਕੀਤਾ। ਮੈਂ ਜਿਹੜੀ ਦੂਜੀ ਬੇਨਤੀ ਇਹ ਕਰਨੀ ਚਾਹੁੰਦਾ ਹਾਂ ਵੀ ਇਸ ਵੇਲੇ ਜਿਹੜਾ ਕਿਸਾਨ ਆ, ਜਿਹੜੇ ਆ ਆਰਡੀਨੈਂਸ ਆਏ ਆ 3, ਪਹਿਲੋਂ ਜਿਹੜੇ ਕਿਸਾਨਾਂ ਦੇ ਮੱਥਿਆਂ ਦੇ ਉੱਤੇ ਖੁਦਕੁਸ਼ੀਆਂ ਦਾ, ਕਰਜ਼ਿਆਂ ਦਾ ਜਿਹੜਾ ਵਾ ਉਹ ਤਰੇੜੀਆਂ ਪਈਆਂ ਹੋਈਆਂ, ਔਰ ਇਸ ਆਰਡੀਨੈਂਸ ਨੇ ਉਹਨਾਂ ਦੀਆਂ ਮੁਸ਼ਕਲਾਂ 'ਤੇ ਹੋਰ ਵਾਧਾ ਕੀਤਾ, ਉਹਨਾਂ ਦੀ ਚਿੰਤਾਵਾਂ ਹੋਰ ਵਧਾਈਆਂ ਆ। ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਵਿਰੋਧ ਕੋਈ ਕਰੇ ਜਾਂ ਕੋਈ ਪੱਖ 'ਚ ਰਹੇ, ਲੇਕਿਨ ਇੱਕ ਗੱਲ ਸੱਚ ਹੈ ਕਿ ਅਸੀਂ ਕੇਵਲ ਵਿਰੋਧੀ ਧਿਰ ਦੇ ਮਤਲਬ ਨਾਤੇ ਵਿਰੋਧ ਨਹੀਂ ਕਰ ਰਹੇ ਜਾਂ ਕਿਸਾਨ ਯੂਨੀਅਨਾਂ ਕੇਵਲ ਇਸ ਕਰਕੇ ਵਿਰੋਧ ਨਹੀਂ ਕਰ ਰਿਹਾ ਵੀ ਉਹ ਵਿਰੋਧੀ ਨੇ, ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ, ਕੰਧ 'ਤੇ ਲਿਖਿਆ ਸੱਚ ਹੈ, ਇਹ ਜਿਹੜਾ ਬਿੱਲ ਆ ਇਹ ਦੇਸ਼ ਦੇ ਕਿਸਾਨਾਂ ਦੇ ਬਿਲਕੁਲ ਵਿਰੋਧ 'ਚ ਆ। ਔਰ ਇਹ ਬਿੱਲ ਇਕੱਲਾ ਕਿਸਾਨਾਂ ਦੇ ਵਿਰੋਧ 'ਚ ਹੀ ਨਹੀਂ, ਇਹ ਪੰਜਾਬ ਦੀ ਆਰਥਿਕਤਾ ਨੂੰ ਵੀ ਪ੍ਰਭਾਵਿਤ ਕਰੂਗਾ। ਪੰਜਾਬ ਪਹਿਲਾਂ ਹੀ ਪੰਜਾਬ ਦੇ ਪਾਣੀ ਲੁੱਟੇ ਗਏ ਆ। ਲਾਲ ਚੰਦ ਜੀ, ਤੁਸੀਂ ਬਿਲਕੁਲ ਦਰੁਸਤ ਫਰਮਾ ਰਹੇ ਹੋ, ਲਾਲ ਚੰਦ ਜੀ ਤੁਸੀਂ ਬਿਲਕੁਲ ਦਰੁਸਤ ਫਰਮਾ ਰਹੇ ਹੋ ਸਰ, ਟੂ ਦਾ ਪੁਆਇੰਟ ਤੁਸੀਂ ਇਹ ਜਵਾਬ ਦਿਓ ਤਾਂ ਮੈਨੂੰ ਚੰਗਾ ਲੱਗੂਗਾ। ਜਦੋਂ ਜਵਾਨੀ ਵੋਟਿੰਗ ਹੋ ਰਹੀ ਸੀ, ਭਗਵੰਤ ਮਾਨ ਉੱਥੇ ਹਾਜ਼ਰ ਸੀ ਜਾਂ ਨਹੀਂ? ਲਾਲ ਚੰਦ ਜੀ, ਵੋਟਾਂ ਪਈਆਂ ਨਹੀਂ ਸੀ ਪਾਰਲੀਮੈਂਟ ਦੇ ਸਰ, ਜ਼ੁਬਾਨੀ ਵੋਟਿੰਗ ਹੋਈ ਹੈ, ਭਗਵੰਤ ਮਾਨ ਉੱਥੇ ਹਾਜ਼ਰ ਸੀ ਜਾਂ ਨਹੀਂ? ਲਾਲ ਚੰਦ ਜੀ, ਬਹੁਤ ਸਿੱਧਾ ਸਵਾਲ ਹੈ ਸਰ ਮੇਰਾ, ਜੇ ਕਹਿੰਦੇ ਮੈਂ ਵੀਡੀਓ ਭੇਜਦਾ ਸਰ ਹੁਣੇ ਵਟਸਐਪ ਤੇ ਤੁਹਾਨੂੰ, ਵੀਡੀਓ ਪਲੇ ਹੀ ਕਰ ਦਿਓ ਜੀ ਪ੍ਰੋਗਰਾਮ 'ਚ, ਤੁਹਾਨੂੰ ਪਤਾ ਲੱਗ ਜੂਗਾ ਆਪੇ ਸਾਰਿਆਂ ਨੂੰ। ਇਹ ਵੀਡੀਓ ਪਲੇ ਵੀ ਹੋ ਜਾਊਗਾ ਲਾਲ ਚੰਦ ਜੀ, ਪਿੱਛੇ ਪਲੇ ਹੋ ਜਾਊਗਾ ਵੀਡੀਓ। ਹੈਲੋ ਲਾਲ ਚੰਦ ਜੀ, ਮੇਰੀ ਆਵਾਜ਼ ਆ ਰਹੀ ਹੈ? ਹਾਂਜੀ ਹਾਂਜੀ ਹਾਂਜੀ। ਭਗਵੰਤ ਮਾਨ ਜ਼ੁਬਾਨੀ ਵੋਟਿੰਗ ਵਾਲੇ ਉੱਤੇ ਹਾਜ਼ਰ ਸੀ ਜਾਂ ਨਹੀਂ? ਦੇਖੋ, ਸਾਡੇ ਪ੍ਰਧਾਨ ਨੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਨੇ ਬੜਾ ਕਲੀਅਰ ਕਿਹਾ ਕਿ ਪਾਰਲੀਮੈਂਟ ਦੇ ਅੰਦਰ ਕੋਈ ਵੋਟਿੰਗ ਨਹੀਂ ਹੋਈ ਆ। ਇਹ ਸਰ ਮੈਂ ਕਹਿ ਰਿਹਾ ਉੱਥੇ ਜ਼ੁਬਾਨੀ ਵੋਟਿੰਗ ਹੋਈ ਹੈ ਸਰ, ਲਾਲ ਚੰਦ ਜੀ ਭਗਵੰਤ ਮਾਨ ਉੱਤੇ ਹਾਜ਼ਰ ਸੀ ਜਾਂ ਨਹੀਂ? ਅਸੀਂ ਗੁੰਮਰਾਹ ਨਹੀਂ ਕਰ ਸਕਦੇ ਸਰ। ਮੈਂ ਬੜਾ ਸਾਫ਼ ਕਹਿ ਰਿਹਾ ਜੀ,
ਸਾਡੇ ਪ੍ਰਧਾਨ ਜੀ ਦੀ ਸਟੇਟਮੈਂਟ ਜੋ ਉਹਨਾਂ ਨੇ ਮੀਡੀਆ ਨੂੰ ਦਿੱਤੀ ਹੈ ਉਹ ਉਹਨਾਂ ਨੇ ਸਾਫ਼ ਕਿਹਾ ਵੀ ਉੱਥੇ ਪਾਰਲੀਮੈਂਟ ਦੇ ਅੰਦਰ ਕੋਈ ਵੋਟਾਂ ਨਹੀਂ ਪਈਆਂ। ਹਾਂ ਇਹਨਾਂ ਨੇ ਕੋਈ ਕਰ ਲਿਆ ਆਪਣੇ ਆਪ 'ਚ ਤੋਂ ਗੱਲ ਵੱਖਰੀ ਆ, ਕੋਈ ਵੋਟਾਂ ਪਾਰਲੀਮੈਂਟ ਦੇ ਅੰਦਰ ਨਹੀਂ ਪਈਆਂ, ਵੋਟਾਂ ਦਾ ਆਪਣਾ ਇੱਕ ਪ੍ਰੋਸੈਸ ਹੁੰਦਾ। ਇਹ ਕੋਈ ਮਿਊਨਿਸਪੈਲਿਟੀ ਦੀ ਮੀਟਿੰਗ ਥੋੜੀ ਸੀ। ਲਾਲ ਚੰਦ ਜੀ ਅਕਾਲੀ ਦਲ ਆਪਦੇ ਸਟੈਂਡ ਤੋਂ ਭੜਕਿਆ, ਅਕਾਲੀ ਦਲ ਨੇ ਆਪਦੇ ਸਟੈਂਡ ਤੋਂ ਯੂ ਟਰਨ ਲਿਆ। ਇਹ ਸਾਰੇ ਸਵਾਲ ਹੋਣਗੇ ਸਰ ਅਕਾਲੀ ਦਲ ਨੂੰ, ਪਰ ਸਰ ਜੇ ਤੁਸੀਂ ਆਪਦੀ ਪਾਰਟੀ ਦੇ ਸਵਾਲ ਦੇ ਜਵਾਬ ਵਿੱਚ ਇਹ ਜਵਾਬ ਦੇਣਾ ਤਾਂ ਲੋਕ ਆਪੇ ਫੈਸਲਾ ਕਰ ਲੈਣਗੇ। ਰਾਣਾ ਬਲਜੀਤ ਸਿੰਘ ਚਹਿਲ, ਤੁਹਾਡੀ ਪਾਰਟੀ ਦੇ ਉੱਥੇ ਕਿੰਨੇ MP ਹਾਜ਼ਰ ਸੀ ਸਰ? ਕੱਲ ਸਾਡੀ ਪਾਰਟੀ ਦੇ ਉੱਥੇ 4 MP ਹਾਜ਼ਰ ਸੀ, ਗੁਰਪ੍ਰੀਤ ਔਜਲਾ, ਅਮਰ ਸਿੰਘ ਜੀ ਤੇ 2 ਸਾਡੇ MP ਹੋਰ ਸੀਗੇ, ਚੌਧਰੀ ਸੰਤੋਖ ਜੀ ਤੇ ਮਨੀਸ਼ ਤਿਵਾੜੀ ਜੀ ਵੀ ਉੱਥੇ ਸੀ। ਬਾਕੀ ਜਿੱਥੋਂ ਤੱਕ ਇਹ ਗੱਲ ਕਰ ਰਹੇ ਆ ਪ੍ਰੋਸੀਡਿੰਗ ਜਿਹੜੀ ਪਾਰਲੀਮੈਂਟ ਦੀ ਹੁੰਦੀ ਆ ਉਹਦੇ 'ਚ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਉਸ ਜੋ ਤੁਸੀਂ ਬਿੱਲ ਲੈ ਕੇ ਆਉਣਾ ਉਹਦਾ ਇੱਕ ਧੁਨੀ ਮਤ ਹੁੰਦਾ। ਧੁਨੀ ਮਤ ਦਾ ਮਤਲਬ ਹੁੰਦਾ ਵੀ ਉਹ ਬਿੱਲ ਨਾਲ ਕਿੰਨੇ ਜਣੇ ਸਹਿਮਤ ਹੈ ਕਿੰਨੇ ਜਣੇ ਨਹੀਂ ਹੈ। ਵੋਟਿੰਗ ਬਿਲਕੁਲ ਸਹੀ ਗੱਲ ਆ, ਕੱਲ ਵੋਟਿੰਗ ਹੋਈ ਨਹੀਂ ਉੱਥੇ, ਕਿਉਂਕਿ ਜਦੋਂ ਵੋਟਿੰਗ ਹੁੰਦੀ ਹੈ ਉੱਥੇ ਸਪੀਕਰ ਸਾਹਿਬ ਡਿਵੀਜ਼ਨ ਦੀ ਗੱਲ ਕਰਦੇ ਆ, ਡਿਵੀਜ਼ਨ ਸ਼ਬਦ ਵਰਤਿਆ ਜਾਂਦਾ। ਡਿਵੀਜ਼ਨ ਸ਼ਬਦ ਵਰਤਣ ਤੋਂ ਬਾਅਦ 3 ਤਰ੍ਹਾਂ ਦੇ ਬਟਨ ਉੱਤੇ ਲੱਗੇ ਹੁੰਦੇ ਆ, ਲਾਲ, ਹਰਾ ਤੇ ਪੀਲਾ। ਲਾਲ ਹੁੰਦਾ ਜੀ ਤੁਹਾਡਾ ਵਿਰੋਧ ਦਾ, ਗ੍ਰੀਨ ਹੁੰਦਾ ਤੁਹਾਡਾ ਹੱਕ ਦਾ, ਤੇ ਪੀਲਾ ਹੁੰਦਾ ਜੇ ਤੁਸੀਂ ਕਿਤੇ ਹੱਕ 'ਚ ਵੋਟ ਨਹੀਂ ਪਾਉਂਦੇ। ਕੱਲ ਬਿਲਕੁਲ ਭਗਵੰਤ ਮਾਨ ਜੀ ਦੀ ਗੱਲ ਆ, ਬਾਹਰ ਆ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਅਸੀਂ ਵੋਟ ਪਾ ਕੇ ਆਏ ਆ ਉੱਥੇ ਸਿਰਫ। ਤੁਸੀਂ ਰਾਣਾ ਬਲਜੀਤ ਸਿੰਘ ਚਹਿਲ, ਭਗਵੰਤ ਮਾਨ, ਰਾਣਾ ਬਲਜੀਤ ਸਿੰਘ ਚਹਿਲ ਜੋ ਭਗਵੰਤ ਮਾਨ ਨੇ ਕਿਹਾ ਕਾਂਗਰਸ ਪਾਰਟੀ ਉਹਨਾਂ ਨਾਲ ਸਟੈਂਡ ਕਰਦੀ ਹੈ? ਬਿਲਕੁਲ, ਕੱਲ ਕੋਈ ਵੋਟਿੰਗ ਹੋਈ ਨਹੀਂ ਉੱਥੇ, ਲੋਕਾਂ ਨੂੰ ਤਾਂ ਗੁੰਮਰਾਹ ਕਰੀ ਜਾਂਦੇ ਆ। ਬਰਾੜ ਸਾਹਿਬ ਅੱਜ ਗੱਲ ਕਰ ਰਹੇ ਆ, ਬਰਾੜ ਸਾਹਿਬ ਪਹਿਲਾਂ ਪ੍ਰੋਸੀਡਿੰਗ ਸਮਝਣ ਪਾਰਲੀਮੈਂਟ ਦੀ ਕੀ ਹੁੰਦੀ ਆ। ਉੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਬਿੱਲ ਜਦੋਂ ਗੱਲ ਕੀਤੀ ਗਈ ਆ ਉਹਦਾ ਇੱਕ ਧੁਨੀ ਮਤ ਹੁੰਦਾ ਵੀ ਕਿੰਨੇ ਕੁ ਬੰਦੇ ਇਸ ਬਿੱਲ ਨਾਲ ਸਹਿਮਤ ਆ। ਜ਼ਬਾਨੀ ਜਦੋਂ ਬਿੱਲ ਨਾਲ ਸਹਿਮਤ ਆ ਉਦੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਨੇ ਪਤਾ ਨੀ ਕੀ ਜਵਾਬ ਦਿੱਤਾ ਕੀ ਨਹੀਂ ਦਿੱਤਾ। ਉੱਥੇ ਇਹਨਾਂ ਨੇ ਕਿਹਾ ਵੀ ਹਾਂ ਅਸੀਂ ਇਹਦੇ ਵਿਰੋਧ ਚ ਨਹੀਂ ਹੋਣਾ ਚਾਹੀਦਾ, ਪਰ ਜਿਹੜੀ ਪ੍ਰੋਪਰ ਵੋਟਿੰਗ ਆ ਜਦੋਂ ਸਪੀਕਰ ਸਾਹਿਬ ਇੱਕ ਡਿਵੀਜ਼ਨ ਸ਼ਬਦ ਬੋਲਦੇ ਆ ਉਦੋਂ ਹੁੰਦਾ, ਨਾਲੇ ਇਹਨਾਂ ਬਿੱਲਾਂ ਤੇ ਤਾਂ ਕੱਲ੍ਹ ਕੋਈ ਡਿਸਕਸ਼ਨ ਨਹੀਂ ਹੋਈ। ਠੀਕ ਹੈ ਚੰਜੀ ਸਿੰਘ ਬਰਾੜ, ਇੱਕ ਮਿੰਟ, ਠੀਕ ਹੈ ਰਾਣਾ ਬਲਜੀਤ ਚਹਿਲ, ਤੁਹਾਡਾ ਸਵਾਲ ਹੀ ਲੈ ਰਿਹਾ, ਤੁਹਾਡਾ ਸਵਾਲ ਮੈਂ ਆ ਰਿਹਾ ਰਾਣਾ ਬਲਜੀਤ ਚਹਿਲ, ਮੈਂ ਆਊਂਗਾ ਸਰ, ਵਾਪਸ ਆਊਂਗਾ, ਇੱਦਾਂ ਨਾ ਕਰੋ ਪਲੀਜ਼, ਮੈਂ ਵਾਪਸ ਆਊਂਗਾ ਸਰ। ਚੰਜੀ ਸਿੰਘ ਬਰਾੜ, ਲਾਲ ਚੰਦ ਹੋਰਾਂ ਨੇ ਵੀ ਆਪਦੇ ਸਟੈਂਡ ਤੇ ਸਪਸ਼ਟ ਕਰ ਦਿੱਤਾ ਉੱਥੇ ਕੋਈ ਵੋਟਿੰਗ ਨਹੀਂ ਹੋਈ। ਰਾਣਾ ਬਲਜੀਤ ਸਿੰਘ ਚਹਿਲ ਵੀ ਕਹਿ ਰਿਹਾ ਧੋਨੀ ਮਤ ਨਾਲ ਉੱਥੇ ਸਭ ਕੁਝ ਹੋਇਆ, ਮੈਨੂੰ ਇਹ ਕਹਿੰਦੇ ਤਸਵੀਰ ਦਿਖਾ ਦਿਓ ਜੇ ਸੁਖਬੀਰ ਸਿੰਘ ਬਾਦਲ ਨੇ ਨਾ ਕੀਤੀ ਹੋਵੇ। ਮੇਰੀ ਇਹ ਬੇਨਤੀ ਹੈ KB ਜੀ ਕਿ ਲੋਕ ਸਭਾ ਦੀ ਕਾਰਵਾਈ ਜਦੋਂ ਤੱਕ ਬੰਦ ਨਹੀਂ ਹੋਈ ਉਦੋਂ ਤੱਕ ਲਾਈਵ ਚੱਲਦੀ ਨਹੀਂ, ਕਿਰਪਾ ਕਰਕੇ ਤੁਸੀਂ ਉਹ ਵੀਡੀਓ ਪਲੇ ਕਰਾ ਦਿਓ ਤੇ ਆਪੇ ਦੁੱਧਾਂ ਦੇ ਉੱਤੇ ਪਾਣੀ ਦਾ ਪਾਣੀ ਹੋ ਜੂ। ਤੁਸੀਂ ਲੋਕ ਸਭਾ ਦੀ ਗੱਲ ਛੱਡੋ, ਵਿਧਾਨ ਸਭਾ ਦੀ ਗੱਲ ਛੱਡੋ, ਜਦੋਂ ਵੀ ਕੋਈ ਬਿੱਲ ਪਾਸ ਹੁੰਦਾ ਉਹਦੇ 'ਚ ਮਤ ਪੁੱਛਿਆ ਜਾਂਦਾ ਕਿ ਕਿੰਨੇ ਲੋਕ ਇਹਦੇ 'ਚ ਹਾਂ 'ਚ ਆ ਤੇ ਕਿੰਨੇ ਨਾਂ 'ਚ ਆ। ਉੱਥੇ ਜੇ ਰਹੀ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਗਏ, ਕਾਂਗਰਸ ਵਾਲੇ ਵੀ ਪਤਾ ਨਹੀਂ ਉਹ ਸ਼ਾਮ ਦਾ ਵੇਲਾ ਸੀ ਤੜਕੇ ਜੇ ਆ ਗਏ, ਤੇ ਭਗਵੰਤ ਮਾਨ ਸਾਹਿਬ ਦਾ ਵੀ ਸ਼ਾਮ ਦਾ ਵੇਲਾ ਸੀ ਉਹ ਤੜਕੇ ਆ ਗਏ ਤੇ ਉੱਥੇ ਨਾ ਕੋਈ ਬੱਚਾ। ਦੱਸਦਾ ਬਰਾੜ ਸਾਹਿਬ ਕਿੱਥੇ ਗਏ ਤੇ ਇੱਕ ਮਿੰਟ ਬਲਜੀਤ ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਵੀਰ ਬਣ ਕੇ, ਮੇਰੀ ਪੂਰੀ ਸੁਣ ਲਓ। ਜੇ ਉੱਥੇ ਕਾਂਗਰਸ ਦੇ ਲੋਕ ਖੜੇ ਹੋ ਕੇ ਕਹਿੰਦੇ ਵੀ ਅਸੀਂ ਡਿਵੀਜ਼ਨ ਵੋਟ ਹੈਗੀ ਆ ਸਾਡੀ, ਅਸੀਂ ਵੋਟਿੰਗ ਸਾਡੀ ਦੂਜੀ ਕਰਾਓ, ਤੇ ਆਪੇ ਹੋ ਜਾਣੀ ਸੀਗੀ। ਇਸ ਕਰਕੇ ਜਿਹੜੀ ਗੱਲ ਇਹ ਗੈਰ ਹਾਜ਼ਰ ਗਲਤੀ ਨਾਲ ਹੋ ਗਏ, ਕਿਉਂਕਿ ਬੋਲੇ ਵਿਰੋਧ ਚ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ, ਤੇ ਗਲਤੀ ਨਾਲ ਹੋ ਗਏ ਜਾਂ ਜਾਣਬੁੱਝ ਕੇ ਹੋ ਗਏ ਇਹ ਤਾਂ ਚਲੋ ਇਹਨਾਂ ਤੇ ਛੱਡੋ। ਇਸ ਕਰਕੇ ਵੈਸੇ ਚਲੋ ਸਾਰੇ ਇਸ ਦੇ ਵਿੱਚ ਵਿਰੋਧ ਚ ਹੈਗੇ ਆ। ਸਵਾਲ ਇੱਕੋ ਗੱਲ ਦਾ ਹੈ ਕਿ ਜਦੋਂ ਵਿੱਤ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਵੱਲੋਂ ਜਾ ਕੇ ਮੀਟਿੰਗ ਦੇ ਵਿੱਚ 16 ਅਗਸਤ 2019 ਨੂੰ ਹਾਜ਼ਰੀ ਪਾ ਕੇ ਆਏ ਆ, ਉਹ ਕਿਉਂ ਪਾ ਕੇ ਆਏ? ਤੇ ਜਿਹੜਾ ਤੁਸੀਂ 16 ਜੂਨ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੈਂ ਚਿੱਠੀ ਲਿਖੀ ਆ, ਇੱਕ ਮਿੰਟ KB ਜੀ ਗੱਲ ਪੂਰੀ ਜਾ ਦਿਓ। ਜਿਹੜੀ ਕਹਿੰਦੇ ਹੋ 16 ਜੂਨ ਨੂੰ ਮੈਂ ਚਿੱਠੀ ਲਿਖੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹ ਚਿੱਠੀ ਜਨਤਕ ਕਿਉਂ ਨਹੀਂ ਕੀਤੀ ਆਪਦੇ ਸੋਸ਼ਲ ਮੀਡੀਆ ਤੇ? ਚਲੋ ਇੱਕ ਮੈਂ ਛੋਟਾ ਬ੍ਰੇਕ ਲੈਣਾ ਬਰਾੜ ਸਾਹਿਬ, ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਦਾਣੇ ਦੇ ਕੋਠੇ ਭਰ ਕੇ ਕਿਸਾਨਾਂ ਨੂੰ ਕੌਣ ਭੁੱਲਦਾ ਪਿਆ, ਸਵਾਲ ਉਹਨਾਂ ਕਿਸਾਨਾਂ ਦਾ, ਉਸ ਅੰਨਦਾਤਾ ਦਾ, ਉਸਦਾ ਜ਼ਿਕਰ ਅਤੇ ਫਿਕਰ ਕਿੰਨਾ ਹੋ ਰਿਹਾ? ਵਾਪਸ ਆ ਰਹੇ ਅਸਲ ਅਸੀਂ ਪੁੱਛ ਰਹੇ ਇਸ ਡਿਬੇਟ ਵਿੱਚ, ਖੇਤੀ ਆਰਡੀਨੈਂਸ ਅਤੇ ਕਿਸਾਨਾਂ ਨਾਲ ਕੌਣ ਝੂਠ ਬੋਲ ਰਿਹਾ, ਉਸ ਝੂਠ ਸੱਚ ਦਾ ਨਿਤਾਰਾ ਇਸੇ ਡਿਬੇਟ ਵਿੱਚ ਹੋਵੇਗਾ। ਚੰਦ ਸਿੰਘ ਬਰਾੜ, ਤੁਸੀਂ ਵਾਰ ਵਾਰ ਇਹ ਸਵਾਲ ਕਰ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਜਾਂ ਉਹਨਾਂ ਰੀਪ੍ਰੈਜੈਂਟੇਟਿਵ ਹੈ ਉਸ ਮੀਟਿੰਗ ਵਿੱਚ ਸ਼ਾਮਿਲ ਸੀਗਾ, ਜਦੋਂ ਇਹ ਸਾਰੇ ਆਰਡੀਨੈਂਸ ਨੂੰ ਮਨਜ਼ੂਰੀ ਮਿਲਦੀ ਕੇਂਦਰੀ ਕੈਬਨਿਟ ਦਿੱਤੀ ਹੈ ਉਦੋਂ ਵਜ਼ੀਰ ਹਰਸਿੰਘ ਕੋ ਬਾਦਲ ਨੇ ਸਰ ਦਸਤਖਤ ਕੀਤੇ ਸੀ? ਅਸੀਂ ਡਿਸੈਂਡਿੰਗ ਨੋਟ ਦਿੱਤਾ ਔਰ ਬਕਾਇਦਾ ਉਸ ਮੀਟਿੰਗ ਦੇ ਵਿੱਚ ਭਰੋਸੇ 'ਚ ਲਿਆ ਗਿਆ ਕਿ ਜੇ ਕੋਈ ਅਮੈਂਡਮੈਂਟ ਕਰਨੀ ਆ ਆਪਾਂ ਜਦੋਂ ਐਕਟ ਬਣਾਵਾਂਗੇ
ਤੁਸੀਂ ਸਾਰੇ ਆਪਦੀ ਪਾਰਟੀ ਨਾਲ ਰਾਇ ਕਰ ਲਿਓ, ਕਿਸਾਨਾਂ ਨਾਲ ਰਾਇ ਕਰ ਲਿਓ, ਅਸੀਂ ਅਮੈਂਡਮੈਂਟ ਕਰ ਦਾਂਗੇ ਤੇ ਤਾਂ ਹੀ ਅਖੀਰ ਤੱਕ ਅਸੀਂ ਡਿਫੈਂਡ ਕਰਦੇ ਆਏ। ਸਾਨੂੰ ਇਹ ਸੀ ਕਿ ਜੇ ਕਣਕ ਤੇ ਝੋਨੇ ਦੀ ਪਰਚੇਸ ਦਾ ਵਿੱਚ ਇੱਕ ਲਾਈਨ ਪੈ ਜੇ ਐਕਟ ਤੇ ਤੇ ਸਾਡਾ ਮਸਲਾ ਹੀ ਖਤਮ ਹੈ, ਜੇ ਅੱਜ ਵੀ ਪੈ ਜੇ ਸਾਡਾ ਮਸਲਾ ਤਾਂ ਵੀ ਖਤਮ ਹੈ। ਇਹਦਾ ਮਤਲਬ ਬਰਾੜ ਸਾਹਿਬ ਤੁਸੀਂ ਤਾਂ ਡਿਫੈਂਡ ਕਰਦੇ ਰਹੇ ਅਖੀਰ ਤੱਕ। ਬਰਾੜ ਸਾਹਿਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ 5 ਜੂਨ ਤੋਂ 16 ਸਤੰਬਰ ਤੱਕ ਤੁਹਾਨੂੰ ਬੀਜੇਪੀ ਨੇ ਗੁੰਮਰਾਹ ਕੀਤਾ? ਮੈਂ ਇਹ ਤਾਂ ਸ਼ਬਦ ਛੋਟੇ ਹੋ ਸਕਦੇ ਆ ਕਿਉਂਕਿ ਜੇ ਪੰਜਾਬ ਦੀ ਕਿਸਾਨੀ ਤੇ ਤੁਹਾਨੂੰ ਧੋਖਾ ਦਿੱਤਾ ਐਡੇ ਵੱਡੇ ਗੱਠਜੋੜ ਨਾਲ ਜੇ ਕੋਈ ਗੱਲ ਕਹੀਏ ਤਾਂ ਮੇਰਾ ਖਿਆਲ ਹੈ ਕਿ ਇੰਨੇ ਸਾਲਾਂ ਦਾ ਤਾਂ ਜੇ ਸਾਥ ਕਿਸੇ ਨਾਲ ਚੱਲੇ ਹੋਈਏ ਤਾਂ ਬੰਦਾ ਘਾਟਾ ਵੀ ਖਾ ਲੈਂਦਾ ਤੇ ਇਹਦੇ ਤੱਕ ਕੇਂਦਰ ਦੀ ਸਰਕਾਰ ਨੂੰ ਘਾਟਾ ਵੀ ਕੋਈ ਨਹੀਂ ਪੈਣਾ ਸੀ। ਜਦੋਂ ਪਰਚੇਜ ਕਰਨੀ ਕਰਨੀ ਹੈ ਤੇ ਇੱਕ ਲਾਈਨ ਲਿਖਣ 'ਚ ਕੀ ਫਰਕ ਪੈਣਾ ਸੀ? ਧੋਖਾ ਦਿੱਤਾ ਅਕਾਲੀ ਦਲ ਨੂੰ? ਚਲੋ ਇਹ ਤੁਹਾਡੇ ਆਪਣੇ ਸ਼ਬਦ ਹੈ ਕਿਉਂਕਿ ਜਿਹਦੇ ਨਾਲ ਇੰਨਾ ਲੰਮਾ ਸਮਾਂ ਚੱਲ ਲਈਏ ਤੇ ਮੇਰਾ ਖਿਆਲ ਹੈ ਕਿ ਸ਼ਬਦਾਂ ਦੀ ਥੋੜ੍ਹੀ ਬਹੁਤੀ ਇੱਕ ਮਰਯਾਦਾ ਹੁੰਦੀ ਹੈ, ਉਹ ਜ਼ਰੂਰ ਰੱਖਣੀ ਚਾਹੀਦੀ। ਨਹੀਂ ਤੁਸੀਂ ਗੁੰਮਰਾਹ ਸ਼ਬਦ ਨੂੰ ਹਲਕਾ ਕਿਹਾ ਸੀ ਨਾ, ਮੈਂ ਤਾਂ ਧੋਖਾ ਸ਼ਬਦ ਵਰਤਿਆ। ਚਲੋ ਦੋਨੋਂ ਹੀ ਉਸ ਟਾਈਪ ਦੇ ਸ਼ਬਦ ਹੈ, ਮੈਂ ਤਾਂ ਕੋਈ ਨਹੀਂ ਵਕਤ ਆਊਗਾ ਬੜਾ ਕੁਛ ਆਊਗਾ। ਹਾਂਜੀ ਲਾਲ ਚੰਦ ਜੀ ਕੀ ਕਹਿਣਾ ਚਾਹ ਰਹੇ ਹੋ? ਮੈਂ ਇਹ ਬੇਨਤੀ ਕਰਨੀ ਚਾਹੁੰਦਾ ਜੀ, 3 ਜੂਨ ਨੂੰ ਇਹ ਮਤਲਬ ਆਰਡੀਨੈਂਸ ਕੈਬਨਿਟ ਚ ਆਉਂਦਾ ਜਿੱਥੇ ਪਾਸ ਕੀਤਾ ਜਾਂਦਾ ਤੇ 5 ਨੂੰ ਇਹਨੂੰ ਜਿਹੜਾ ਆਰਡੀਨੈਂਸ ਹੋ ਜਾਂਦਾ ਹੈ। ਸਾਡੀ ਬੇਨਤੀ ਇਹ ਹੈ ਵੀ ਉਹ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੇ ਪੈਰਵੀ ਕੀਤੀ ਹੈ, ਬੀਬੀ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਅੰਦਰ ਲਗਾਤਾਰ ਪ੍ਰੈਸ ਕਾਨਫਰੰਸਾਂ ਰਾਹੀਂ ਦੀ ਪੈਰਵੀ ਕਰਦੀ ਰਹੀ ਹੈ ਵੀ ਕਿਸਾਨਾਂ ਦੇ ਪੱਖ 'ਚ ਆ ਤੇ ਕਿਸਾਨ ਯੂਨੀਅਨ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਆ। ਉਹ ਤੋਂ ਬਾਅਦ ਸੁਖਬੀਰ ਬਾਦਲ ਜੀ ਵੀ ਮਤਲਬ ਲਗਾਤਾਰ ਪੈਰਵੀ ਕਰਦੇ ਆ। ਹੱਦ ਤੇ ਇਸ ਗੱਲ ਦੀ ਆ ਕਿ ਸਾਡੇ ਵੱਡੇ ਬਾਦਲ ਸਾਹਿਬ ਵੀ ਉਹ ਇੱਕ ਵੀਡੀਓ ਪਾ ਕੇ ਇਸ ਆਰਡੀਨੈਂਸ ਦੇ ਪੱਖ ਦੇ ਵਿੱਚ ਸਪੋਰਟ ਦੇ ਵਿੱਚ ਬੋਲਦੇ ਆ। ਸੋ ਇਸ ਕਰਕੇ 3 ਮਹੀਨਿਆਂ ਦੇ ਅੰਦਰ ਲਗਾਤਾਰ ਅਕਾਲੀ ਦਲ ਆਪਣਾ ਸਟੈਂਡ ਜਿਹੜਾ ਉਹ ਕੇਂਦਰ ਦੀ ਸਰਕਾਰ ਨਾਲ ਜਿਹੜਾ ਵਾ ਉਹ ਸਾਂਝਾ ਕਰਦਾ ਰਿਹਾ, ਉਹਦੇ ਪੱਖ 'ਚ ਖੜਦਾ ਰਿਹਾ। ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਅੱਜ ਪੰਜਾਬ ਦੇ ਕਿਸਾਨਾਂ ਦੀ, ਦੇਸ਼ ਦੇ ਕਿਸਾਨਾਂ ਦੀ ਇੱਕ ਪਹਿਲੀ ਜਿੱਤ ਹੈ ਕਿ ਅਕਾਲੀ ਦਲ ਨੂੰ ਯੂ ਟਰਨ ਲੈਣਾ ਪਿਆ ਜਦੋਂ ਕਿਸਾਨ ਸੜਕਾਂ 'ਤੇ ਆਇਆ। ਇਸ ਕਰਕੇ ਮਤਲਬ ਜਿਹੜਾ ਵਾ ਵੀ ਤੁਸੀਂ ਸ਼ਬਦਾਂ ਦੇ ਹੇਰ ਫੇਰ 'ਚ ਠੀਕ ਹੈ, ਕਿਸੇ ਨੂੰ ਸ਼ਬਦ ਪੋਲੇ ਕਹਿ ਲਓ, ਤਿੱਖੇ ਕਹਿ ਲਓ, ਇਹ ਸੱਚਾਈ ਹੈ। ਅੱਜ ਪੰਜਾਬ ਦੇ ਖੇਤੀ ਮਾਹਰ ਵੀ ਇਹ ਗੱਲ ਕਹਿ ਰਿਹਾ ਵੀ ਇਹ ਜਿਹੜਾ ਬਿੱਲ ਹੈ ਇਹ ਪੰਜਾਬ ਦੇ ਦੇਸ਼ ਦੇ ਕਿਸਾਨਾਂ ਦੀ ਰੀੜ੍ਹ ਦੀ ਹੱਡੀ ਤੋੜੂਗਾ, ਉਹਨਾਂ ਦੇ ਖਿਲਾਫ ਹੈ। ਸੋ ਇਸ ਕਰਕੇ ਆਮ ਆਦਮੀ ਪਾਰਟੀ ਡਟ ਕੇ ਇਸ ਬਿੱਲ ਦਾ ਵਿਰੋਧ ਕਰ ਰਹੀ ਹੈ। ਅਸੀਂ ਸੜਕਾਂ 'ਤੇ ਵੀ ਕਰਾਂਗੇ, ਪਾਰਲੀਮੈਂਟ ਦੇ ਅੰਦਰ ਵੀ ਕਰ ਰਹੇ ਹਾਂ। ਇਸ ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਇਹ ਬਿੱਲ ਦੇ ਨਾਲ ਪੰਜਾਬ ਦੀ ਇਕੋਨਮੀ 'ਤੇ ਬੜਾ ਵੱਡਾ ਅਸਰ ਪੈਣਾ। ਜਿਹੜੀ ਗੱਲ ਮੈਂ ਕੇਪੀ ਜੀ ਸ਼ੁਰੂ ਤੋਂ ਕਹੀ ਸੀਗੀ ਕਿ ਪੰਜਾਬ ਦੀ ਇਕੋਨਮੀ ਜਿਹੜੀ ਜਿਹੜੀ ਮੰਡੀਕਰਨ ਦੀ ਫੀਸ ਮੁੱਕ ਜਾਣੀ ਆ, 4,000 ਕਰੋੜ ਰੁਪਈਆ ਜਿਹੜਾ ਪੰਜਾਬ ਦੀਆਂ ਸੜਕਾਂ ਲਈ ਆਉਂਦਾ ਸੀਗਾ ਉਹ ਮੁੱਕ ਜਾਣਾ। ਇਸ ਕਰਕੇ ਇਕੱਲਾ ਕਿਸਾਨੀ ਦੇ ਸੰਕਟ ਤਾਂ ਹੈਗਾ ਹੀ ਹੈਗਾ, ਪੰਜਾਬ ਦੀ ਇਕੋਨਮੀ 'ਤੇ ਵੀ ਇਹਦਾ ਵਾਰ ਹੈ। ਅਤੇ ਇਹ ਜਿਹੜਾ PDF ਸਿਸਟਮ ਹੈ ਸਾਡਾ ਪਿੰਡਾਂ ਦੇ ਸ਼ਹਿਰਾਂ ਦੇ ਗਰੀਬ ਜਿਹੜੇ ਆ ਜਿਹੜੇ ਜਾ ਕੇ ਡੀਪੂਆਂ ਤੋਂ ਮਾੜਾ ਮੋਟਾ ਰਾਸ਼ਨ ਲੈਂਦੇ ਆ, ਇਹ ਉਹਨੂੰ ਵੀ ਪ੍ਰਭਾਵਿਤ ਕਰੂਗਾ ਇਹ ਬਿੱਲ ਜਿਹੜਾ ਵਾ। ਲਾਲ ਚੰਦ ਜੀ ਤੁਹਾਡੇ ਬੜੇ ਮਹੱਤਵਪੂਰਨ ਪੁਆਇੰਟ ਹੈ, ਇਹ ਵਾਕਈ ਡਿਬੇਟ ਦਾ ਵਿਸ਼ਾ ਹੈ ਇਹ ਪੁਆਇੰਟ। ਰਾਣਾ ਬਲਜੀਤ ਸਿੰਘ ਚਹਿਲ, ਇਸ ਪੂਰੇ ਮੁੱਦੇ 'ਤੇ ਹੁਣ ਕਾਂਗਰਸ ਹੈ ਵਫਦ ਲੈ ਕੇ ਮਿਲਦੀ ਪਈ ਹੈ ਗਵਰਨਰ ਸਾਹਿਬ ਨੂੰ, ਤੁਹਾਡੇ ਵਿਰੋਧੀ ਕਹਿ ਰਹੇ ਹੋ ਪੋਲੀਟੀਕਲ ਡਰਾਮਾ ਕਰਦੇ ਹੋਏ ਤੁਸੀਂ ਰਾਣਾ ਚਹਿਲ? ਦੇਖੋ ਪਹਿਲੀ ਤਾਂ ਗੱਲ ਇਹ ਆ ਵੀ ਜਦੋਂ ਬਿੱਲ ਦੀ ਗੱਲ ਸੀ ਉੱਥੇ ਰਾਣਾ ਚਹਿਲ ਤੁਹਾਡੀ ਆਵਾਜ਼ ਨਹੀਂ ਮੇਰੇ ਕੋਲ ਪਹੁੰਚ ਪਾ ਰਹੀ। ਲਾਲ ਚੰਦ ਜੀ ਤੁਸੀਂ ਲੋਕ ਵੀ ਇਹ ਡਰਾਮਾ ਕਰਾਰ ਦਿੰਦੇ ਹੋ ਕੈਪਟਨ ਅਮਰਿੰਦਰ ਸਿੰਘ ਦਾ? ਦੇਖੋ ਜੀ ਇਹ ਦੋਵੇਂ ਹੀ ਬੇਸਿਕਲੀ ਰਲੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਔਰ ਬਹੁਤ ਜਲਦੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੱਚ ਵੀ ਹੁੰਦਾ ਲੋਕ ਸਮਝ ਵੀ ਰਹੇ ਆ। ਨਹੀਂ ਰਲੇ ਕਿਵੇਂ, ਮਾੜਾ ਜਿਹਾ ਸਮਝਾ ਦਿਓ ਸਰ। ਲਾਲ ਚੰਦ ਜੀ ਇਹ ਨਾ ਇਲਜ਼ਾਮ ਲਾਉਣਾ ਬੜਾ ਸੌਖਾ ਹੁੰਦਾ ਇਹ, ਮੈਂ ਚਾਹੁੰਦਾ ਡਿਬੇਟ ਵਿੱਚ ਹਰ ਪੁਆਇੰਟ ਕਲੀਅਰ ਹੋਣਾ ਚਾਹੀਦਾ, ਇਹ ਰਲੇ ਕਿਵੇਂ ਹੋਏ ਆ? ਆ ਰਿਹਾ ਰਾਣਾ ਚਹਿਲ ਆ ਰਿਹਾ। ਹੈਲੋ ਲਾਲ ਚੰਦ ਜੀ ਇਹ ਰਲੇ ਕਿਵੇਂ ਹੋਏ ਆ? ਦੇਖੋ ਜੀ ਕੇਂਦਰੀ ਵਜ਼ੀਰ ਨੇ ਬੜਾ ਖੁੱਲਾ ਕਿਹਾ ਕਿ ਪੰਜਾਬ ਦੇ CM ਸਾਹਿਬ ਨੇ ਸਹਿਮਤੀ ਦਿੱਤੀ ਆ, ਇਹ ਅਸੀਂ ਨਹੀਂ ਕਹਿ ਰਹੇ, ਪੰਜਾਬ ਦੀ ਪ੍ਰੈਸ ਦੇ ਅੰਦਰ, ਦੇਸ਼ ਦੀ ਪ੍ਰੈਸ ਦੇ ਅੰਦਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਪਣੀ ਸਹਿਮਤੀ ਦਿੱਤੀ ਆ। ਸੋ ਇਸ ਕਰਕੇ ਅਸੀਂ ਉਸ ਆਧਾਰ 'ਤੇ ਗੱਲ ਕਹਿ ਰਹੇ ਹਾਂ ਵੀ ਜਦੋਂ ਇਹ ਬਿੱਲ ਆਇਆ ਵਾ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਹਿਮਤੀ ਦਿੱਤੀ ਆ ਤੇ ਅੱਜ ਇਹ ਵਿਰੋਧ ਕਰ ਰਹੇ ਆ। ਠੀਕ ਹੈ ਤੁਹਾਡਾ ਪੁਆਇੰਟ ਲੈ ਰਿਹਾ ਰਾਣਾ ਚਹਿਲ, ਇਸੇ ਕਰਕੇ ਉਹ ਕਹਿ ਰਿਹਾ ਕਿ ਤੁਸੀਂ ਡਰਾਮਾ ਕਰਦੇ ਪਏ ਹੋ ਵਫਦ ਲੈ ਕੇ ਜਿਹੜਾ ਗਏ ਹੋ, ਉਹ ਕਹਿੰਦੇ ਤੁਸੀਂ ਤਾਂ ਪਹਿਲਾਂ ਹੀ ਰਲੇ ਹੋਏ ਹੋ। KP ਸਾਹਿਬ ਪਤਾ ਨਹੀਂ ਕਾਂਗਰਸ ਦਾ ਜਵਾਬ ਹੀ ਨਹੀਂ ਮੇਰੇ ਕੋਲ ਪਹੁੰਚ ਪਾ ਰਿਹਾ, ਮੈਂ ਬੜੀ ਕੋਸ਼ਿਸ਼ ਕਰ ਰਿਹਾ ਕਿ ਕਾਂਗਰਸ ਤੋਂ ਜਵਾਬ ਲਿੱਤਾ ਜਾਵੇ।
चलो एक छोटा ब्रेक लेके वापस आवेंगे कि किसानों के लिए मैं आ रहा वापस राणा बलजीत चल वापस आऊँगा ब्रेक तो बाद पार्लीमेंट के अंदर बाहर किसानों का कौन गुनहगार है किसानों लिए कि कुर्सी है जी वो छड़ी जा सकती है पर सवाल सारे प्रधानों की कुर्सियां का सवाल उस वजीरी का पर सवाल यह हो वड्डा होना चाहिए कि किसान हुण किस दे हक विच नितरणगे किसान किहड़ा सवाल खड़ा करनगे इन्हां सियासतदान आ के सवाल उही महत्वपूर्ण है वापस आ रहे सवाल असीं इह पुछ रहे हां डिबेट विच खेती ऑर्डिनेंस अते किसानां नाल कौन झूठ बोल रहा राणा बलजीत सिंह चहल मैं वार वार तुहाडे तों सवाल लैण दी कोशिश कर रहा आम आदमी पार्टी भी यह कह रही है श्रोमणी अकाली दल भी यह कह रहा है कि जदों उत्थे केंद्रीय राज मंत्री ये बयान दिंदे पे आ संसद दे विच कि हाई पावर कमेटी दे विच मुख्यमंत्री साहब शामिल सीगे राणा बलजीत सिंह चहल उस तो बाद तुसीं हुण वक्त लैके मिलदे पे हो यह कह रहे हैं पोलीटिकल ड्रामा करदे पे तुसीं राणा बलजीत चहल आम आदमी पार्टी तां सीधा कह रही है तुसीं रले होए आपस मेरी गल सुनो केपी साहब जिथों तक ये गल करदे आ कांग्रेस पार्टी दी कांग्रेस पार्टी हमेशा किसानां दे नाल खड़ी आ इत्थे ड्रामा करन वाली गल तां श्रोमणी अकाली दल दी आ पहला केंद्रीय जदों बिल दी गल हुंदी आ उदों हर ते सहमति दे के आउंदे आ उस तो बाद साढ़े केंद्रीय मंत्री चंडीगढ़ आउंदे आ उदों उह भी स्पष्ट कर दिंदे आ कि अकाली दल ते बीबा हरसिमरत कौर बादल ने कोई विरोधता नहीं कीती इस बिल दी उस तो बाद फिर यह मीटिंग दे विच गल कह दिंदे सरदार सुखबीर सिंह बादल कि कैप्टन साहब दे नाल जदों वीडियो कॉन्फ्रेंसिंग राहीं मीटिंग हुंदी आ कि जी इह तां तुसीं सब गुमराह कर रहे हो किसानां नूं उदों बाद विच साहब बादल साहब फिर एक गल करदे आ कि किसानां दा हितैषी बिल आ ਤੇ ਚਾਨਚੱਕ ਜਦੋਂ ਕਿਸਾਨਾਂ ਦੇ ਹਜ਼ੂਮ ਸੜਕਾਂ ਦੇ ਉੱਪਰ ਉਤਰਦਾ ਤੇ ਲੱਗਦਾ ਬਾਦਲਾਂ ਨੂੰ ਕਿ ਅੱਜ ਸਾਡਾ ਜਮਾਂ ਹੀ ਸਾਰਾ ਕੁਝ ਖਤਮ ਹੋਣ ਦੇ ਕਾਰਨ ਉਦੋਂ ਯੂ ਟਰਨ ਲੈ ਲੈਂਦੇ ਆ ਇੱਥੋਂ ਤਾਂ ਸਥਿਤੀ ਇਹਨਾਂ ਦੀ ਸਪਸ਼ਟ ਹੋ ਜਾਂਦੀ ਹੈ ਯੂ ਟਰਨ ਵਾਲੀ ਦੂਸਰੀ ਗੱਲ ਆ ਜਾਂਦੀ ਹੈ ਆਮ ਆਦਮੀ ਅੱਜ ਗੱਲ ਕਰ ਰਹੀ ਹੈ ਜੇ ਆਮ ਆਦਮੀ ਨੂੰ ਐਡਾ ਹਮਦਰਦੀ ਸੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਅੱਡ-ਅੱਡ ਐਮਪੀਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਰੈਕੋਗਨਾਈਜੇਸ਼ਨ ਦੇ ਕੇ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਕਾਰਵਾਈ ਕਰਨੀ ਹੈ ਲੋਕ ਸਭਾ ਦੀ ਸਰਦਾਰ ਪ੍ਰਤਾਪ ਸਿੰਘ ਬਾਜਵਾ दो गला चेहरा इन्हों का सामने अच भगवंत मान की भी मजबूरी बन जाती है कि किसानों के नाल क्योंकि वह पंजाब नूं रिप्रेजेंट करते केजरीवाल साहब ने कितने ड्यूटी की आपकी जदों हुण इलैक्शन आउणगे उदों केजरीवाल साहब मुख्यमंत्री बनन नूं पंजाब च आ जाणगे सो ऐदां दी ड्रामेबाजी आ जो अकाली दल ते आम आदमी ने कीती आ कांग्रेस दा शुरू तों स्टैंड स्पष्ट रहा जिथों तक कैप्टन साहब की गल करदे आ कैप्टन साहब पहली मीटिंग च गए नहीं दूजी मीटिंग दे विच मालाबार दे विच जदों मीटिंग हुंदी आ उत्थे सरदार मनप्रीत सिंह बादल जांदे आ उत्थे एमएसपी ते डिस्कशन हुंदियां उह कहिंदे जी असीं तुहाडा साथ नहीं दिंदे ते तीजी मीटिंग ऑफिशियल्स दी हुंदी आ ਉੱਥੇ ਵੀ ਕਲੀਅਰ ਕੱਟ ਦੇ ਜੋ ਕਹਿ ਦਿੰਦੇ ਆ ਜੀ ਅਸੀਂ ਤੁਹਾਡੀ ਸਹਿਮਤੀ ਵਾਸਤੇ ਨਹੀਂ ਤੁਹਾਨੂੰ ਬੁਲਾਇਆ ਅਸੀਂ ਤੁਹਾਨੂੰ ਦੱਸਣ ਨੂੰ ਬਾਹਰ ਆਇਆ ਵੀ ਆਹ ਕਲੌਜ਼ਸ ਲਾਗੂ ਹੋਣਗੇ ਤੇ ਹੁਣ ਤੁਸੀਂ ਦੱਸੋ ਕਾਂਗਰਸ ਪਾਰਟੀ ਕਿੱਥੇ ਗੁੰਮਰਾਹ ਕਰ ਰਹੀ ਆ ਪੰਜਾਬ ਸਰਕਾਰ ਦਾ ਕੋਈ ਰਿਪਰੈਜ਼ੈਂਟੇਟਿਵ ਕੋਈ ਨੁਮਾਇੰਦਾ ਉਸ ਮੀਟਿੰਗ ਵਿੱਚ ਸ਼ਾਮਲ ਨਹੀਂ ਸੀ ਜਿੰਦਾ ਜ਼ਿਕਰ ਹੈ ਕੇਂਦਰੀ ਰਾਜ ਮੰਤਰੀ ਨੇ ਪਾਰਲੀਮੈਂਟ ਵਿੱਚ ਖੜੇ ਹੋ ਕੇ ਕੀਤਾ ਬਿਲਕੁਲ ਹੀ ਉੱਥੇ ਸਿਰਫ ਜਿਹੜਾ ਉੱਥੇ ਕੇਂਦਰੀ ਮੰਤਰੀ ਨੇ ਗੱਲ ਕੀਤੀ ਆ ਕਿ ਮੀਟਿੰਗ ਪਾਵਰ ਹਾਈ ਪਾਵਰ ਕਮੇਟੀ ਬਣਾਈ ਗਈ ਕਮੇਟੀ ਦੇ ਵਿੱਚ ਮੁੱਖ ਮੰਤਰੀ ਆ ਮੁੱਖ ਮੰਤਰੀ ਲਾਏ ਗਏ ਪਰ ਉੱਥੇ ਕੈਪਟਨ ਅਮਰਿੰਦਰ ਸਿੰਘ ਨਹੀਂ ਗਏ ਸੀ ਕਿਉਂਕਿ ਜਦੋਂ ਕਰੋਨਾ ਦੀ ਸਮੱਸਿਆ ਚੱਲ ਰਹੀ ਸੀ ਉਹਦੇ ਕਰਕੇ ਉਹ ਨਹੀਂ ਪਹੁੰਚੇ ਦੂਜੀ ਮੀਟਿੰਗ ਮਾਲਾ ਉੱਥੇ ਜ਼ਰੂਰ ਸਾਡੇ ਪਹੁੰਚੇ ਸੀਗੇ ਮੰਤਰੀ ਸਿੰਘ ਬਾਦਲ ਚਲੋ ਠੀਕ ਹੈ ਲਾਲ ਚੰਦ ਜੀ ਤੁਹਾਡੀ ਪਾਰਟੀ ਹਾਈ ਕਮਾਂਡ ਹੈ ਦਿੱਲੀ ਹਾਈ ਕਮਾਂਡ ਹੈ ਇਸ ਵਿਸ਼ੇ ਤੇ ਬੋਲਦੀ ਕਿਉਂ ਨਹੀਂ ਪਈ देखो जी साढ़े पंजाब के प्रभारी जिहड़े दिल्ली के विधायक भी ने उन्होंने कल भी प्रेस कॉन्फ्रेंस की आ और तुसी सारिया ने मतलब देखी है सर मैं अरविंद केजरीवाल लाल चंद जी अरविंद केजरीवाल का सवाल कर रहा सर मैं देखो जदों कोई पार्टी का प्रवक्ता बोलता है तो वह पार्टी बोलती है जी नहीं सर लाल चंद जी इदा नहीं हुंदा लाल चंद जी इदा नहीं हुंदा गा जो असी सवाल खड़ा करते असं कहने कि लौंगोवाल बोले सुखबीर बादल क्यों नहीं बोले गए उदो सर असं ये क्यों नहीं कहते गए कि पार्टी बुलारा बोलता पाया तो समझो पार्टी बोलती पी उदो क्यों नहीं कहते असी सर लाल चंद जी ये सवाल इस करके है वार वार पंजाब च दिल्ली मड का जिक्र करते हो वार बार कहने एम एस पी असं उत्थे किन्नी दे रहे हैं किसानों असं किन्ना पूछ रहे हैं पंजाब ते दिल्ली का इकनोमिक मॉडल सर वो मैच नहीं किया जा सकता दिल्ली ते पंजाब दी किसानी नूं मैच नहीं किया जा सकता हुण अरविंद केजरीवाल क्यों नहीं बोलते पे लाल चंद जी
देखो जी मैं फिर ये गल कह रहा वा भी साढ़े बड़े टॉप लीडर ने प्रेस कॉन्फ्रेंस करके जी अब पार्लीमेंट के अंदर भगवंत मान जी बोल रहे हैं तो वो आम आदमी पार्टी बोल रही है। जे मैं इतने तुहाडे सामने बैठा वा तो मैं आम आदमी पार्टी बोल रही हाँ। मेरी तो सिर्फ बेनती एक है जी मैं अपने मतलब क्लिक साथियों ये गल सर ऑक्सीमीटर से तुम ट्वीट कर सकते हैं तुहाडी पार्टी लीडर ट्वीट कर सकते ऑक्सीमीटर से इन्नी सियासत कर सकते हैं। ये तो सर ऑर्डिनेंस का मुद्दा एड्डा वड्डा तुहानू छोटा क्यों लगता पहलाल चंद जी? ये मुद्दा बहुत गंभीरता नाल आम आदमी पार्टी लै रही है। तुसी साडे प्रवक्ता नूं सुन रहे हो, तुसी साडे टॉप लीडरां नूं सुन रहे हो। मेरी सिर्फ बेनती है केपी जी असीं इहदे नाल जुड़े आ सवाल एक मिनट मैं लैणा चाहुंदा ते दुनिया के कंपैरेटिवली बेहतरीन प्रबंधां दे विच्चों साडा मंडी सिस्टम है। साल के विच दो वार दो फसलां होंदियां ने और असीं कुछ दिन लखा मन जो अनाज वो ढो के असं मतलब गोदामा च भजा देंगे हाँ। ये सारा कुछ तहस नहत किया जा रहा जिदे आड़ती प्रभावित होने जिद लखा किसान प्रभावित होने लखा ढोई ढोई वाले कामे मजदूर प्रभावित होने हैं। ये बहुत वाला सवाल है। मैं ये महसूस करना भी अकाली दल ने जोड़ा वह लगातार इस आर्डिनेंस की सपोर्ट करके पैरवी करके जिहड़ा ये गुनाह किया पंजाब के लोग अकाली दल नूं सबक सिखाउणगे और मैं ये महसूस करदा वी अकाली दल जिहड़ा अज जूट उन्होंने लिया अपने स्टैंड ते कायम रहे अकाली दल। ठीक है हरियाणा चल की कह रहे हो आ रहे चंजी बराड़ आ रहे एक मिनट केपी साहब ये जिहड़ियां लच्छेदार गल्लां ना लच्छेदार भाषण ये रैलियां दे विच चंगे लगदे आ। इत्थे तत्थां दे नाल गल करन इन्हां ने गल कीती कांग्रेस पार्टी दे दो गले चेहरे दी इन्हां ने गल कीती कांग्रेस पार्टी दी जिम्मेदारी दी। मैं सवाल करदा कि अरविंद केजरीवाल जिवें तुसीं गल कीती आ ऑक्सीमीटर बारे ट्वीट कर दिंदे आ कि एक वारी बोले किसानां दे नाल खड़े उन्हां दी जिम्मेदारी नहीं बनदी। हुण जदों इलैक्शन आउणगे उह सारा तामझाम चक के पंजाब आ जाणगे फिर जदों असीं क्वेश्चन पुछांगे उदों इह कहणगे साडे इहनां दी जिम्मेदारी बनदी आ। राणा चाल इदां दी सियासत है जिवें एस वाई एल ते केजरीवाल पहलां बयान दे के फस गए सीगे ते इह तुहाडी हाई कमांड एस वाई एल ते नहीं बोलदी पई एस वाई एल ते उस तरीके जिवें तुसीं चलदे हो सर उवें इह चलदे पए आ। उह सेम सियासत है सर कोई फर्क नहीं हैगा। राणा चाल चल सिंह बराड़ सर एक सवाल का जवाब दे दो तुसीं तां अकाली दल नूं बड़ा नेड़े हो देखदे हो ते नेड़े हो सारा कुछ काम भी करदे हो तुहाडे हत्थ सब कुछ हुंदा। एक चर्चा चलदी पई है चल सिंह बराड़ कि तुसीं वजीरी छड रहे हो सर इह चर्चा सही है? देखो ये गल्लां टैलीविजन ते बैठ के डिस्कस नहीं हुंदियां जिवें चर्चा मां तां दो सवा दो महीने पहलां भी चलदियां रहियां ते उहदा चर्चा दा जवाब जदों मौका हुंदा उदों दे दित्ता जांदा जिवें कल सरद सुखबीर सिंह बादल साहब ने देता। एक बेनती करां मैं दूजी बेनती करां कांग्रेस दे थोड़ा जिहा होर एक गुमराह करन दी गल करां गुमराह इन दी सेंस डबल स्टैंडर्ड दी गल करां कि 14 अगस्त 2017 नूं इही कानून सारे कांग्रेस पार्टी दी सरकार ने बनाए की इह अपने सारे जिहड़े कानून बनाए आ ए रद्द करूगी? मेरा एक सवाल है। दूजा मेरे वीर नूं बलजीत नूं यह नहीं पता भी ये जिहड़ियां मीटिंगां है ये कोई करोना के दौरान नहीं होईयां ये पिछली 1 जुलाई की मुख्यमंत्री साहब नाल कोई ऑनलाइन मीटिंग की गल है ते 16 अगस्त 2019 की गल है उदों किहड़ा करोना सीगा। इस करके जे कोई उस वेले दीआं गल्लां तुहाडे ठीक नहीं बैठदियां सी तां उत्थों जिहड़ा वित्त मंत्री साहब ने बयान बॉम्बे तो जारी किए सी तां उहदे विच ये आना चाहीदा सी भी आह काम गलत करन नूं फिरदे आ असीं कर नहीं दिंदे उदों तां चुप करके सही पाती भी आ 2017 वाला साडा ही जिहड़ा हैगा एक्ट नूं अगे वधा रही है केंद्र सरकार ते हुण जदों रौला पै गया हुण इहनूं लिपापोची ते हो गए। इस करके मेरी बेनती इस गल दी हैगी है कि उस वेले सही नहीं सी पाउणी चाहीदी और चलो खैर कोई गल नहीं अज भी तकड़े होके आ 2017 वाला भी आपदा भी जिहड़ा हैगा इह भी रिजैक्ट कर दिओ क्योंकि इह भी ने तलवार लटकदी रहि जे इत्थों तक कि 2000 ਜਦੋਂ 17 ਵਾਲਾ ਇਲੈਕਸ਼ਨ ਸੀ ਕੇਬੀ ਜੀ ਮੈਂ ਤੁਹਾਨੂੰ ਭੇਜ ਵੀ ਦਿਉਂਗਾ ਆ ਜਿਹੜਾ ਚੋਣ ਮੈਨੀਫੈਸਟੋ ਹੈ ਨਾ 34 ਨੰਬਰ ਪੰਨੇ ਤੇ ਜਿਹੜੀਆਂ ਗੱਲਾਂ 2017 ਦੇ ਐਕਟ 'ਚ ਕੀਤੀਆਂ ਜਿਹੜੀਆਂ ਕੇਂਦਰ ਸਰਕਾਰ ਨੇ ਕੀਤੀਆਂ ਸਾਰੀਆਂ ਚੋਣ ਮੈਨੀਫੈਸਟੋ 'ਚ ਪਾਈਆਂ ਸੀ ਕਿਉਂਕਿ ਵਿੱਤ ਮੰਤਰੀ ਸਾਹਿਬ ਮਨਪ੍ਰੀਤ ਸਿੰਘ ਬਾਦਲ ਇਸ ਚੋਣ ਮੈਨੀਫੈਸਟੋ ਦੇ ਕਮੇਟੀ ਦੇ ਮੈਂਬਰ ਸੀ ਉਹਨਾਂ ਸਾਰਿਆਂ ਦਾ ਮਨਟੇਕ ਸਿੰਘ ਆਲੂਵਾਲੀਆ ਦਾ ਤੇ ਇਹਨਾਂ ਸਾਰਿਆਂ ਦਾ ਸੁਪਨਾ ਇਹ ਗੱਲਾਂ। ਇਸ ਕਰਕੇ ਮੇਰੀ ਬੇਨਤੀ ਹੈ ਅੱਜ ਵੀ ਹਲੇ ਜਿਵੇਂ ਰੋਡਵੇਜ਼ ਤੇ ਪੀਆਰਟੀਸੀ ਨੂੰ ਰਲੇਵੇਂ ਲਈ ਤੁਸੀਂ ਮਨਟੇਕ ਸਿੰਘ ਆਲੂਵਾਲੀਆ ਦੀ ਇੱਕ ਗੱਲ ਮੰਨਣ ਲਈ ਤੁਰ ਵੀ ਪਏ ਹੋ ਇਸ ਕਰਕੇ ਡਬਲ ਗੱਲਾਂ ਨਾ ਕਰੀਏ ਜੇ ਸਟੈਂਡ ਲੈਣਾ ਜਿਵੇਂ ਜਿੰਨਾ ਚਿਰ ਹੱਕ 'ਚ ਸੀ ਤਾਂ ਅਸੀਂ ਹੱਕ 'ਚ ਰਹੇ ਸਾਨੂੰ ਇਹ ਸੀ ਕਿ ਕਣਕ ਤੇ ਝੋਨਾ ਚੱਕ ਲੈ ਚੱਕਣ ਦੀ ਇੱਕ ਲਾਈਨ ਪੈ ਜੂਗੀ ਨਹੀਂ ਪਈ ਤਾਂ ਵਿਰੋਧ 'ਚ ਇਸ ਕਰਕੇ ਆਹ ਵੀ ਰੱਦ ਕਰੋ ਫਿਰ ਕਿਰਪਾ ਕਰਕੇ।
चलो एक होर छोटा ब्रेक लूँगा, ब्रेक तो बाद असं आखिरी हिस्से होवोंगे। ये सियासत को तुम समझ सकते हो किस तरीके दोहरा चेहरा वो सामने आ रहा, तो दोहरा चेहरा जो सामने आता तो उदो फिर सियासत को उस बरीकी वाचना चाहिए। पंजाब सरकार 2017 का जो ऑर्डिनेंस है उनका जिक्र किया जा रहा, तो जिहड़ा केंद्र सरकार की ऑर्डिनेंस है उन्होंने तुलना की जा रही है। मसला सारा रेगुलेशन का, रेगुलेटरी का, तो मसला संघी ढांचे का भी है। ब्रेक तो वापस आ रहे, सवाल एक पूछ रहे, बड़ा सवाल असं पूछ रहे इस डिबेट, खेती आर्डिनेंसा किसानों कौन झूठ बोलता पे, झूठ सच का नितारा हो रहा इस डिबेट के, सब कुछ समझ सकते हो आपदे आप। लाल चंद जी, सारे डिबेट्स आते होंगे कि पार्टियां आपस में लड़न भिड़न तो असल मुद्दे तो पासे हो लिया जाए, पर सर ये मंच हमेशा कोशिश करता है कि जे थोड़े वखरेवे भी है तो उस वखरेवें तो बाद सानू सीखने जरूरत हैगी। लाल चंद जी, तुहाडियां पार्टियां पहल कर सकदियां कि हुण तां किसानां दे मुद्दे ते इक हो जाइए, हुण तां ना ड्रामा करार दिए एक दूजे नूं, किस तरीके एक प्लेटफॉर्म ते इकट्ठे होकर किसानां दी गल कीती जावे। आवाज साफ नहीं। लाल चंद जी, मैं कह रहा सीगा इकट्ठे होण दा कोई स्कोप हैगा सारियां पार्टियां दा कि नहीं, कि इदा ही एक दूजे ते आपां इल्जाम लाउंदे रहांगे कि तुसीं ड्रामा करदे, तुसीं ड्रामा करदे पे हो। ड्रामा सर एक्सपोज हो चुकिया, ये पब्लिक सब जानती है सर। लाल चंद जी, इकट्ठे हो सकते हो कि नहीं? बिल्कुल, पंजाब दे हितां लई आम आदमी पार्टी हर उस मंच ते इकट्ठे होने लई तैयार है जिहड़ा मंच पंजाब दे किसानां दी, पंजाब दे लोकां दी पैरवी करन दी हामी भरदा। पहलकदमी कौन करूगा सर? पहल कदमियां हो जांदियां जी, हालात बन जांदे आ, लोग लड़ रहे आ पंजाब दे, आम आदमी पार्टी अज सारे पंजाब दे अंदर लोकां दे नाल खड़ी आ। सो इस करके भविख दे अंदर भी जिहड़े लड़न वाले लोग आ, संघर्ष करन वाले लोग आ पंजाब दे, उहनां नाल साझा पै सकदियां, पैणियां भी चाहीदियां। इह बड़ा डिप्लोमैटिक जवाब आ तुहाडा। राणा बलजीत चहल, इकट्ठे होया जा सकदा इक मंच ते कि नहीं? बिल्कुल केपी साहब, हरेक पार्टी जदों वोटां दा टाइम आउंदा है किसानां नूं कह के असीं वोटां लैने आ, किसानां दे पक्ष दीआं गल्लां करदे आ, आ समां सानूं किसानां दे नाल खड़न दा, क्योंकि जे इह समां खुंझ गिआ साडे तों ते साडियां आउण वालीआं पीढ़ियां सानूं पुछणगीआं कि तुसीं कीता की। मैं तुहानूं फिर उही गल करदा कि 13 MP पंजाब दे, 10 हरियाणे दे, ते उधर 500 तों प्लस जिहड़े हैगे उह दूसरे MP आ। ਇਹਨਾਂ ਦੇ ਅੱਜ ਅਕਾਲੀ ਦਲ ਦੀ ਜੋ ਭੂਮਿਕਾ, ਉਹ ਜਿਵੇਂ ਕਹਿ ਦਿੰਦੇ ਆ ਵੀ ਮੈਚ ਦੇ ਵਿੱਚ ਸਚਿਨ ਤੰਦੁਲਕਰ ਤੇ ਨਿਗਾਹ ਟਿੱਕੀ ਹੁੰਦੀ ਆ, ਅੱਜ ਅਕਾਲੀ ਦਲ ਤੇ ਨਿਗਾਹ ਟਿੱਕੀ ਆ ਕਿ ਅਕਾਲੀ ਦਲ ਦਾ ਕੀ ਯੋਗਦਾਨ ਆ, ਕਿਉਂਕਿ ਕੇਂਦਰ ਦੇ ਜਿਹਨਾਂ ਦੀ ਭਾਈਵਾਲ ਸਰਕਾਰ ਆ, ਇਹਨਾਂ ਦੇ ਕਹਿਣ ਤੇ ਹੋਣਾ ਸਾਰਾ ਕੁਝ। ਅਸੀਂ ਤਾਂ ਜਿਵੇਂ ਕਹਿ ਦਿੰਦੇ ਆ ਬਈ ਜਿਵੇਂ ਮਿਡਲ ਆਰਡਰ ਦੇ ਬੈਟਿੰਗ ਆ ਸਾਡੀ, ਤਾਂ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਪਰ ਮੇਨ ਯੋਗਦਾਨ ਦੇਖਿਆ ਜਾਣਾ ਇਹਨਾਂ ਦਾ। ਜੇ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਪਿੱਛੇ ਜੋ ਵੀ ਹੋ ਗਿਆ, ਆਰਡੀਨੈਂਸ ਨਾਲ ਸਹਿਮਤੀ ਸੀ ਨਹੀਂ ਸੀ, ਅੱਜ ਵੀ ਜੇ ਕਿਸਾਨਾਂ ਦੇ ਨਾਲ ਖੜਦੇ ਆ ਤਾਂ ਕਿਸਾਨਾਂ ਦੀ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ 'ਚ ਅਕਾਲੀ ਦਲ ਦਾ ਨਾਂ ਲਿਖਿਆ ਜਾਊ, ਤੇ ਆਉਣ ਸਮੇਂ ਤੇ ਰਿਪੋਰਟ ਗ੍ਰੈਬ ਕਰਨ ਦੇ 'ਚ ਇਹਨਾਂ ਨੂੰ ਬਹੁਤ ਕੋਈ ਸਹਾਇਤਾ ਹੋਵੇ, ਮੇਰੀ ਨਿੱਜੀ ਰਾਏ ਹੈਗੀ ਆ। ਠੀਕ, ਚੰਦ ਸਿੰਘ ਬਰਾੜ, ਰਾਣਾ ਬਲਜੀਤ ਚਹਿਲ ਨੇ ਆਪਣੀ ਨਿੱਜੀ ਰਾਏ ਦੱਸੀ ਹੈ। ਚੰਦ ਸਿੰਘ ਬਰਾੜ, ਸਵਾਲ ਇਹੀ ਹੈ ਕਿ ਚਾਹੇ ਕਿਸਾਨ ਹਤਾਸ਼ੀ ਹੋਣ ਦਾ ਤੁਸੀਂ ਦਮ ਭਰਦੇ ਰਹੇ ਹੋ, ਚਾਹੇ ਤੁਸੀਂ ਹੁਣ ਵੀ ਦਮ ਭਰਦੇ ਪਏ ਹੋ, ਚਾਹੇ ਕਿਸਾਨ ਵੋਟ ਬੈਂਕ ਦੀ ਗੱਲ ਹੋਵੇ, ਉਹ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਸਰ ਕਿਸਾਨ ਦੇ ਹੱਕ ਦੇ ਲਈ, ਪੰਜਾਬ ਦੇ ਭਵਿੱਖ ਦੇ ਲਈ, ਜੇ ਸਰ ਤੁਸੀਂ ਕੁਝ ਇਹਨਾਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਲੈ ਕੇ ਕੋਈ ਕੇਂਦਰ ਤੋਂ ਫੈਸਲਾ ਕਰਵਾ ਸਕਦੇ ਹੋ, ਜਾਂ ਸਿਰਫ ਇਸੇ 'ਤੇ ਸਿਆਸਤ ਹੁੰਦੀ ਰਹੂਗੀ, ਵਜ਼ੀਰੀ ਛੱਡੀ ਜਾਊਗੀ ਕਿ ਨਹੀਂ ਛੱਡੀ ਜਾਊਗੀ, ਉਹ ਸਰ ਬਾਅਦ ਵਾਲਾ ਸਵਾਲ ਹੈ, ਮੈਂ ਉਹ ਸਵਾਲ ਵੀ ਪਾਸੇ ਛੱਡ ਦਿੰਦਾ। ਚੰਦ ਸਿੰਘ ਬਰਾੜ, ਤੁਸੀਂ ਇਹ ਵਫਦ ਨੂੰ ਇਕੱਠੇ ਨੂੰ ਕਰਕੇ ਲਿਜਾ ਸਕਦੇ ਹੋ ਕੇਂਦਰ ਸਰਕਾਰ ਕੋਲੇ? ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਕੇਂਦਰ ਸਰਕਾਰ ਨੇ ਜੇ ਸਾਡਾ 30-35 ਸਾਲ ਦਾ ਸਾਥ ਜਿਹੜਾ ਸੀਗਾ, ਜਦੋਂ ਦੇ 2 MP ਸੀ ਅਸੀਂ ਉਦੋਂ ਦੇ ਨਾਲ ਤੁਰੇ ਸੀ, ਜੇ ਸਾਡੇ ਗੱਲ ਨਹੀਂ ਮੰਨੀ ਤੇ ਫਿਰ ਕਾਂਗਰਸ ਕੋਲੇ ਤਾਂ ਸਾਡੇ ਨਾਲੋਂ ਬਹੁਤ ਜ਼ਿਆਦਾ MP ਹੈ, ਇਹ ਆਪ ਕੋਸ਼ਿਸ਼ ਕਰ ਲੈਣ। ਆਮ ਆਦਮੀ ਪਾਰਟੀ ਦੇ ਵੀ ਦਿੱਲੀ ਵਾਲੇ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਉੱਥੇ ਨੇੜੇ ਬੈਠੇ, ਉਹ ਕੋਸ਼ਿਸ਼ ਕਰ ਲੈਣ, ਸਾਨੂੰ ਕਿਸੇ 'ਤੇ ਕੋਈ ਇਤਰਾਜ਼ ਨਹੀਂ। ਜੇ ਕੋਈ ਸਾਨੂੰ ਪੰਜਾਬ ਲਈ ਕਿਤੇ ਆਵਾਜ਼ ਮਾਰੂਗਾ, ਅਸੀਂ ਵੀ ਖੜੇ ਹੋਵਾਂਗੇ, ਪਰ ਸਾਡੀ ਉੱਥੇ ਨਹੀਂ ਸੁਣਵਾਈ ਹੋਈ, ਅਸੀਂ ਇਸੇ ਕਰਕੇ ਹੀ ਜਿਹੜਾ ਹੈਗਾ ਇਸੇ ਕਰਕੇ ਹੀ ਜੇ ਨਹੀਂ ਸੁਣਵਾਈ ਹੋਈ ਤਾਂ ਅਸੀਂ ਇਸ ਕਰਕੇ ਵਿਰੋਧ 'ਚ ਵੋਟ ਪਾਈ ਆ, ਜੋ ਸਾਨੂੰ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਤੇ ਸਾਡੀ ਪਾਰਟੀ ਦੇ ਵਰਕਰਾਂ ਦਾ ਤੇ ਲੀਡਰਾਂ ਦਾ ਹੁਕਮ ਸੀ। ਇਸ ਕਰਕੇ ਅਗਲੀ ਲੜਾਈ ਜੋ ਵੀ ਕਿਸਾਨ ਚਾਹੂਗਾ, ਜੋ ਵੀ, ਕਿਉਂਕਿ ਕਿਸਾਨ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਕਿਸਾਨ, ਇਹ ਦੋ ਚੀਜ਼ਾਂ ਵੰਡ ਕੇ ਨਹੀਂ ਦੇਖ ਸਕਦੇ ਗੇ ਸੀ। ਇਸ ਕਰਕੇ ਜੋ ਸਾਡੇ ਵਰਕਰ ਤੇ ਕਿਸਾਨ ਚਾਹੁਣਗੇ, ਅਗਲੀ ਲੜਾਈ ਜਿਵੇਂ ਲੜਨੀ ਪਈ ਉਵੇਂ ਲੜਨ ਵਾਸਤੇ ਅਸੀਂ ਤਿਆਰ ਹਾਂ,
ਜੇ ਬਾਕੀ ਪਾਰਟੀਆਂ ਵੀ ਨਾਲ ਸਾਥ ਦੇਣਗੀਆਂ ਜਾਂ ਸਾਨੂੰ ਕਿਤੇ ਸੱਦਣਗੀਆਂ, ਸਾਨੂੰ ਕਿਸੇ ਕਿਸਮ ਦਾ ਕੋਈ ਗਿਲਾ ਨਹੀਂ ਹੈ। ਚੰਦਰ ਬਰਾੜ, ਤੁਸੀਂ ਆਪਦੇ ਪਾਰਟੀ ਵਰਕਰਾਂ ਨੂੰ ਅੰਦਰ ਖਾਤੇ ਕਹਿ ਦਿੱਤਾ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਅੰਦੋਲਨ ਵਿੱਚ ਸ਼ਾਮਲ ਹੋ ਜਾਵੋ। ਦੇਖੋ ਇਹ ਗੱਲਾਂ ਕੋਈ ਬੋਲਣ ਕਹਿਣ ਦੀਆਂ ਥੋੜੀ ਹੈ। ਜਦੋਂ ਕਿਸਾਨ, ਮੈਂ ਤੁਹਾਨੂੰ ਕਹਿਤਾ ਕਿਸਾਨ ਤੇ ਸ਼੍ਰੋਮਣੀ ਅਕਾਲੀ ਦਲ ਦੋ ਨਹੀਂ ਹੈ। ਜੇ ਕਿਸਾਨ ਸੜਕਾਂ ਤੇ ਬੈਠੇ ਸੀ, ਸ਼੍ਰੋਮਣੀ ਅਕਾਲੀ ਦਲ ਬੈਠਾ ਸੀ ਸੜਕਾਂ ਤੇ, ਕਿਉਂਕਿ ਉਹਨਾਂ ਨੂੰ ਆਪਦੀ ਫਿਕਰਮੰਦੀ ਸੀਗੀ। ਉਹਨਾਂ ਦੀ ਫਿਕਰਮੰਦੀ ਜ਼ਾਹਰ ਕਰਦੇ ਹੀ ਅਸੀਂ ਐਡਾ ਵੱਡਾ ਸਾਥ ਤੇ ਐਡੀਆਂ ਵੱਡੀਆਂ ਜਿਹੜੀਆਂ ਗੱਲਾਂ ਉਹਦੇ ਤੇ ਕਿੰਤੂ ਪਰੰਤੂ ਹੋਣੇ ਸ਼ੁਰੂ ਹੋਏ ਆ। ਸੁਖਬੀਰ ਸਿੰਘ ਬਾਦਲ ਕਿਸੇ ਧਰਨੇ ਦੀ ਅਗਵਾਈ ਕਰਨ ਜਾ ਰਹੇ ਆ? ਜਦੋਂ ਲੋੜ ਪਈ ਧਰਨੇ ਕੀ ਜੋ ਮਰਜ਼ੀ ਕਰਨਾ ਪਿਆ ਉਹ ਕਰਾਂਗੇ। ਹਲੇ ਤੀਕ ਤਾਂ ਉਹਨਾਂ ਦੀ ਲੋਕ ਸਭਾ ਦੇ ਵਿੱਚ ਲੋੜ ਹੈ ਤੇ ਮੈਂ ਬੇਨਤੀ ਕਰੂੰਗਾ ਕਾਂਗਰਸ ਪਾਰਟੀ ਨੂੰ, ਨਾਲੇ ਆਮ ਆਦਮੀ ਪਾਰਟੀ ਨੂੰ, ਸ਼ਾਮ ਨੂੰ ਲੇਟ ਤੀਕਰ ਜੇ ਡਿਬੇਟਾਂ ਹੁੰਦੀਆਂ ਬੈਠਣ ਦੀ ਆਦਤ ਪਾਓ। ਕਿਰਪਾ ਕਰਕੇ ਅਖੀਰ ਤੇ ਬਿੱਲ ਜਿਹੜਾ ਪਾਸ ਹੋਣਾ ਉਹ ਹਾਂ ਜਾਂ ਨਾ ਨਾਲ ਵੋਟਿੰਗ ਨਾਲ ਹੋਣਾ ਹੀ ਹੋਣਾ। ਉੱਥੇ ਕਾਊਂਟ ਹੁੰਦੀ ਹੈ ਕਿ ਗੱਲ ਵੀ ਕਿਹੜੇ ਨੇ ਕੀ ਹੈਗਾ ਤੇ ਕਿਹੜੇ ਦੇ ਪੱਖ ਨਹੀਂ ਹੈਗਾ। ਹਰਾਣਾ ਬਲਜੀ ਚਾ ਲਾਸਟ ਕਮੈਂਟ ਕੀ ਕਹਿਣਾ ਚਾਹ ਰਹੇ ਹੋ? ਮੈਂ ਇਹ ਗੱਲ ਕਹਿ ਰਿਹਾ ਸੀ ਬਰਾੜ ਸਾਹਿਬ ਨੇ ਬੜਾ ਡਿਪਲੋਮੈਟਿਕ ਆਨਸਰ ਦਿੱਤਾ ਜਿਹੜੇ ਸਮਝੋ ਅਕਾਲੀ ਦਲ ਬੈਠਾ। ਮੈਂ ਪੁੱਛਣਾ ਚਾਹੁੰਦਾ ਜਿਵੇਂ ਕਾਂਗਰਸ ਪਾਰਟੀ ਨੇ ਅੰਦੋਲਨ ਵਿੱਢਣਾ ਯੂਥ ਕਾਂਗਰਸ ਨੇ 20 ਤਰੀਕ ਤੋਂ ਬਾਅਦ ਦਿੱਲੀ ਦਾ, ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਅੱਜ ਇਹ ਗੱਲ ਕਹਿ ਦਿੱਤੀ ਕਿਸਾਨ ਯੂਨੀਅਨਾਂ ਨੂੰ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ ਦਿੱਲੀ, ਅਸੀਂ ਅੰਦੋਲਨਾਂ ਦੇ ਵਿੱਚ ਬੈਠਾਂਗੇ। ਕੀ ਸੁਖਬੀਰ ਸਿੰਘ ਅੰਦੋਲਨ ਬੈਠਣਗੇ ਕਿਸਾਨਾਂ ਦੇ ਨਾਲ? ਦੂਸਰਾ ਮੇਰਾ ਪੁਆਇੰਟ ਇਹ ਹੈਗਾ ਵੀ ਇਹ ਬਰਾੜ ਸਾਹਿਬ ਗੱਲ ਕਰਦੇ ਆ ਕਿ ਕਾਂਗਰਸ ਵਾਲੇ ਤੇ ਆਮ ਆਦਮੀ ਵਾਲੇ ਜ਼ੋਰ ਲਾ ਲੈਣ। ਸਾਡਾ ਜ਼ੋਰ ਲਾਇਆ ਉੱਥੇ ਕੀ ਜ਼ੋਰ ਲਾਉਣ ਨਾਲ ਸਾਡੇ ਨਾਲ ਕੁਝ ਨਹੀਂ ਹੋਣਾ। ਜੇ ਜ਼ੋਰ ਇਹ ਵੀ ਲਾਉਣਗੇ ਦੋ ਵੋਟਾਂ ਇਹ ਵੀ ਵਿਰੋਧ ਚ ਪਾਏ ਹੋਣਗੇ ਤੇ 500 ਕੁਝ ਭੁਗਤ ਜਾਣਗੀਆਂ, ਉਹਦੇ ਨਾਲ ਵੀ ਨਹੀਂ ਕੁਝ ਹੋਣਾ। ਤੇ ਜੇ ਗੱਲ ਉੱਥੇ ਆ ਜਾਣੀ ਆ ਜਿਨ੍ਹਾਂ ਨੂੰ ਇਹ 9 ਮਾਸ ਦਾ ਰਿਸ਼ਤਾ ਦੱਸਦੇ ਆ, ਅੱਜ ਗੱਲ ਕਰ ਰਹੇ ਅਸੀਂ ਇੰਨੇ ਸਾਲਾਂ ਦੇ ਉਹਦੇ ਨਾਲ ਕਰ ਰਹੇ ਆ, ਕੀ ਉਹ ਇਹਨਾਂ ਦੀ ਗੱਲ ਮੰਨਦੇ ਆ? ਕੀ ਉਹ ਇਹਨਾਂ ਦੀ ਗੱਲ ਕਿ ਉਹ ਸੀ ਨੂੰ ਗੱਲ ਨੂੰ ਡਿਨਾਈ ਕਰਦੇ ਆ? ਕਿਸੇ ਧਰਨੇ ਨੂੰ ਲੀਡ ਕਰਨਗੇ ਤਾਂ ਸਾਡੇ ਪ੍ਰਧਾਨ ਸਾਹਿਬ 12 ਘੰਟੇ ਕਰਨਗੇ, ਉਹਨੂੰ 12 ਗੁਣਾ ਕਰਨਗੇ। ਕੋਈ ਪਿੱਛੇ ਨਹੀਂ ਹਟਦੇ ਕਿਸੇ ਵੀ ਧਰਨੇ ਤੋਂ। ਕਮਿਟਮੈਂਟ ਕਿੰਨੇ ਆ ਬਰਾੜ ਸਾਹਿਬ? ਇੱਥੇ ਬਰਾੜ ਸਾਹਿਬ ਕਮਿਟ ਦੂਸਰੀ ਗੱਲ ਮੈਂ ਗੱਲ ਕਹਿ ਰਿਹਾ ਜੋ ਇਸ ਚੀਜ਼ ਨੂੰ ਦੇਖ ਰਿਹਾ ਵੀ ਜੇ ਹਰਸਿਮਰਤ ਕੌਰ ਬਾਦਲ ਜੀ ਅੱਜ ਵੋਟ ਕਢਾ ਕੇ ਆਉਂਦੇ ਆ। ਬੀਪੀ ਜੀ ਮੇਰੀ ਬੇਨਤੀ ਆ ਜੀ, ਇਹਨਾਂ ਨੇ ਲਾਲਚੰਦ ਜੀ ਤੁਹਾਡੀ ਗੱਲ ਪੂਰੀ ਨਹੀਂ ਪਹੁੰਚ ਸਕੀ ਸਾਡੇ ਤੱਕ, ਕੀ ਕਹਿ ਰਹੇ ਹੋ? ਬੀਪੀ ਜੀ ਇਹ ਗੱਲ ਕਹਿਣੀ ਚਾਹੁੰਦਾ ਵਾ ਵੀ ਆ ਇੱਕ ਦੂਜੇ ਨੂੰ ਲਾਂਭੇ ਦੇਣ ਦੀ ਬਜਾਏ ਇਹ ਜੇ ਸਮਝਦੇ ਨੇ ਕਿਸਾਨਾਂ ਦੇ ਇਤਿਹਾਸੀ ਵਾ ਤੇ ਕਿਉਂ ਨੀ ਨਿਤਰ ਕੇ ਮੈਦਾਨ ਚ ਆਉਂਦੇ? ਆਮ ਆਦਮੀ ਪਾਰਟੀ ਪਿਛਲੇ ਕਈ ਦਿਨਾਂ ਤੋਂ ਨਾਭੇ ਦੇ ਅੰਦਰ ਦਿਨ ਰਾਤ ਧਰਨਾ ਲਾ ਕੇ ਬੈਠੀ ਆ, ਸਾਡੇ ਵਿਰੋਧੀ ਧਿਰ ਦੇ ਨੇਤਾ ਉਹਦੀ ਅਗਵਾਈ ਕਰ ਰਹੇ ਆ। ਕੱਲ ਪਰਸੋਂ ਤੇ ਕਿਸਾਨਾਂ ਦੇ ਧਰਨਿਆਂ ਤੇ ਲਗਾਤਾਰ ਅਸੀਂ ਜਾ ਰਹੇ ਹਾਂ, ਅਸੀਂ 17 ਤਰੀਕ ਨੂੰ ਬਾਦਲਾਂ ਦੇ ਮਹਿਲ ਵੱਲ ਨੂੰ ਜਾਣਾ ਵਾ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਇੱਕ ਦੂਜੇ ਨੂੰ ਕਹਿਣ ਦੀ ਜਾਏ ਕਿਸਾਨ ਅੰਦੋਲਨ ਕਿਹੜੀ ਕੁਰਬਾਨੀ ਮੰਗਦਾ ਪਿਆ? ਇਸ ਕੁਰਬਾਨੀ ਦੇ ਨਾਲ ਸਵਾਲ ਕਿਸਾਨੀ ਦਾ ਜੁੜਿਆ ਹੋਇਆ ਤੇ ਕਿਸਾਨੀ ਦੇ ਸਵਾਲ ਦੇ ਨਾਲ ਇਹ ਸਿਆਸੀ ਲਕੀਰਾਂ ਜਿਹੜੀਆਂ ਉਹ ਖਿੱਚੀਆਂ ਜਾ ਚੁੱਕੀਆਂ ਤੇ ਸਿਆਸੀ ਲਕੀਰਾਂ ਹੁਣ ਦੇਖਦੀਆਂ ਪਈਆਂ ਕਿ ਕਿਸਾਨ ਕਿਹਦੇ ਨਾਲ ਜਾਵੇਗਾ। ਕਿਸਾਨ ਨੂੰ ਆਪਦੇ ਵੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਆਸਤ ਵੱਲੋਂ, ਪਰ ਸਭ ਦੇ ਵਿਚਾਲੇ ਕਿਸਾਨ ਨੂੰ ਕਿੰਨਾ ਸਮਝਾਇਆ ਜਾ ਰਿਹਾ, ਕਿਸਾਨ ਨੂੰ ਕਿੰਨਾ ਦੱਸਿਆ ਜਾ ਰਿਹਾ, ਕਿਸਾਨ ਨੂੰ ਕਿੰਨਾ ਜਾਗਰੂਕ ਕੀਤਾ ਜਾ ਰਿਹਾ? ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਸਮਝ ਆਵੇ ਕਿ ਕਿਹੜੀ ਸਿਆਸੀ ਧਿਰ ਉਹਨਾਂ ਦੀ ਬਾਂਹ ਫੜ ਰਹੀ ਹੈ ਜਾਂ ਸਿਰਫ ਡਰਾਮੇ ਕਰਦੀ ਪਈ ਹੈ। ਅਸੀਂ ਰੋਜ਼ ਕੋਸ਼ਿਸ਼ ਕਰਦੇ ਹਾਂ ਕਿ ਕਿਸਾਨਾਂ ਦੇ ਮੁੱਦੇ 'ਤੇ ਗੱਲ ਹੋਵੇ, ਪਰ ਅਸੀਂ ਦੇਸ਼ ਦੇ ਮੀਡੀਆ ਨੂੰ, ਬਾਕੀ ਹਿੱਸੇ ਨੂੰ ਵੀ ਇਹ ਸਵਾਲ ਜ਼ਰੂਰ ਕਰਨਾ ਚਾਹੁੰਦੇ ਹਾਂ ਇਸ ਮੰਚ ਤੋਂ ਕਿ ਤੁਸੀਂ ਕਿਸਾਨੀ ਦੀ ਗੱਲ ਕਿਉਂ ਨਹੀਂ ਕਰਦੇ ਪਏ? ਅਤੇ ਸ਼ਾਇਦ ਜੇ ਤੁਸੀਂ ਕਿਸਾਨੀ ਦੀ ਗੱਲ ਨਹੀਂ ਕਰਦੇ ਪਏ ਤਾਂ ਜੇ ਅੱਜ ਕਿਸਾਨ ਇਹ ਸੋਚ ਰਿਹਾ ਕਿ ਉਸ ਦੇ ਲਈ ਇਹ ਆਰਡੀਨੈਂਸ ਹੈ ਮਾਰੂ ਸਾਬਤ ਹੋਣਗੇ, ਤਾਂ ਹੋ ਸਕਦਾ ਹੈ ਕਿ ਕੱਲ੍ਹ ਨੂੰ ਇਹ ਜਿਹੜਾ ਸੰਕਟ ਹੈ ਉਹ ਸਾਰਿਆਂ 'ਤੇ ਖੜਾ ਹੋ ਜਾਵੇ, ਕਿਉਂਕਿ ਉਹੀ ਕਿਸਾਨ ਹੈ ਜਿਹਨੇ ਦੇਸ਼ ਨੂੰ ਦਾਣੇ ਦਿੱਤੇ ਹੈ, ਦੇਸ਼ ਦੇ ਢੇਡ ਆ ਜਿਹੜਾ
वो दाणे नाल भरिया, ते जे अज्ज ओह किसान रो रहा तो फिर किसी की वारी आ सकती। बहुत धन्यवाद।